ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। 18ਵੀਂ ਸਦੀ ਦਾ ਜਦੋਂ ਆਪਾਂ ਸਿੱਖ ਇਤਿਹਾਸ ਪੜ੍ਹਦੇ ਹਾਂ ਨਾ, ਉਹਦੇ ਤੋਂ ਜਿਹੜੀ ਸਭ ਤੋਂ ਵੱਧ ਗੱਲ ਉੱਭਰ ਕੇ ਆਉਂਦੀ ਹੈ ਉਹ ਹੈ ਮਿਸਲਾਂ ਦੇ ਸਮੇਂ 'ਚ ਜਦੋਂ ਸਿੱਖ ਦੁਨਿਆਵੀ ਤੌਰ 'ਤੇ ਬੜੇ ਕਮਜ਼ੋਰ ਸੀ, ਘਰਾਂ ਤੋਂ ਬਾਹਰ ਰਹਿ ਰਹੇ ਸੀ, ਜੰਗਲਾਂ 'ਚ ਰਹਿ ਰਹੇ ਸੀ। ਉਸ ਟਾਈਮ ਵੀ ਉਸ ਸਮੇਂ ਦੇ ਕਹਿੰਦੇ ਕਹਾਉਂਦੇ ਧਾੜਵੀ ਨੂੰ, ਅਬਦਾਲੀ ਵਰਗੇ ਧਾੜਵੀ ਨੂੰ, ਜਿਹੜਾ ਕੁੜੀਆਂ ਚੱਕ ਕੇ ਲੈ ਜਾਂਦਾ ਸੀ ਇੱਥੋਂ 15 ਹਜ਼ਾਰ ਕੁੜੀਆਂ ਉਹਨਾਂ ਤੋਂ ਉਹ ਸਿੱਖ ਜੰਗਲਾਂ 'ਚ ਰਹਿੰਦੇ ਹੋਏ ਛਡਵਾ ਲੈਂਦੇ ਸੀ। ਤੇ ਹੁਣ ਆਈਏ ਆਪਾਂ 18ਵੀਂ ਸਦੀ ਤੋਂ ਇਸ ਸਦੀ 'ਚ, ਜਦੋਂ ਸਿੱਖ ਪੂਰੀ ਦੁਨੀਆ 'ਚ ਰਹਿ ਰਹੇ ਨੇ, ਦੁਨੀਆ ਦੇ ਕੋਨੇ-ਕੋਨੇ 'ਚ ਨੇ ਸਿੱਖ। ਤੇ ਉਸ ਟਾਈਮ ਉਹੀ ਅਬਦਾਲੀ ਜਿਹਨੂੰ ਫਾਦਰ ਆਫ ਅਫਗਾਨਿਸਤਾਨ ਵੀ ਕਿਹਾ ਜਾਂਦਾ, ਜਿਹੜਾ ਅੱਜ ਦੇ ਅਫਗਾਨਿਸਤਾਨ ਦਾ ਪਿਓ ਹੈ, ਉੱਥੇ ਦਾ ਹੀ ਇੱਕ ਬੰਦਾ, ਪਿੱਛੇ ਤੁਸੀਂ ਵੀਡੀਓ ਦੇਖੀ ਹੋਣੀ, ਵੀਡੀਓ ਵਾਇਰਲ ਹੁੰਦੀ ਹੈ ਯੂਕੇ ਦੀ, ਕਿ ਇੱਕ ਅਫਗਾਨੀ ਵੱਲੋਂ ਆਪਣੀ 14-15 ਸਾਲਾਂ ਦੀ ਸਿੱਖਾਂ ਦੀ ਕੁੜੀ ਨੂੰ ਆਪਣੇ ਘਰ 'ਚ ਗਰੂਮ ਕਰਕੇ ਰੱਖਿਆ ਜਾਂਦਾ, ਉਹਨੂੰ, ਜੋ ਕਿ ਉਹ ਪਿਛਲੇ 2-3 ਸਾਲਾਂ ਤੋਂ ਗਰੂਮ ਕਰ ਰਿਹਾ ਸੀ। ਤੇ ਸਿੱਖ ਜਿਹੜੇ ਕਿ ਮਿਸਲਾਂ ਦੇ ਸਮੇਂ ਤੋਂ ਮੈਨੂੰ ਲੱਗਦਾ ਫਾਈਨੈਂਸ਼ੀਅਲੀ ਵੀ ਹਰ ਤਰ੍ਹਾਂ ਨਾਲ ਦੁਨਿਆਵੀ ਤੌਰ ਤੇ ਵੱਧ ਸਟਰੋਂਗ ਨੇ ਅੱਜ, ਉਹ ਇਹਨਾਂ ਚੀਜ਼ਾਂ ਨੂੰ ਰੋਕ ਨਹੀਂ ਪਾ ਰਹੇ। ਅੱਜ ਇਸ ਵੀਡੀਓ 'ਚ ਅਸੀਂ ਗੱਲਬਾਤ ਕਰਨੀ ਹੈ ਜੀ ਇੰਜੈਕਸ਼ਨ ਸ਼ੇਰੇ ਪੰਜਾਬ ਦੇ ਨਾਲ, ਜਿਨ੍ਹਾਂ ਦੀ ਤੁਸੀਂ ਵੀਡੀਓ ਦੇਖੀ ਹੋਣੀ ਹੈ, ਜਿਨ੍ਹਾਂ ਨੇ ਜਾ ਕੇ ਉਸ ਬੰਦੇ ਦੇ ਘਰ ਦੇ ਬਾਹਰ ਪ੍ਰੋਟੈਸਟ ਕੀਤਾ ਤੇ ਕੁੜੀ ਨੂੰ ਛਡਵਾਇਆ। Come on, you pervert! Listen, mate, we're not here to cause a problem, yeah? We just want a word with you. Open the door, mate. You want to know if you want this why that girl at the age of 14 was groomed? ਇਹ ਸਾਡੀ ਇਸ ਪੋਡਕਾਸਟ ਸੀਰੀਜ਼ ਦੀ ਪਹਿਲੀ ਵੀਡੀਓ ਹੈ। ਪੋਡਕਾਸਟ ਸੀਰੀਜ਼ ਦਾ ਨਾਮ ਹੈ ਜੀ ਬ੍ਰੋਕਨ ਸਿਸਟਮ, ਜਿਹਦੇ 'ਚ ਕਿ ਅਸੀਂ ਇਸ ਸਿਸਟਮ ਨੂੰ ਨੰਗਾ ਕਰਾਂਗੇ ਕਿ ਇਹ ਸਾਰਾ ਸਿਸਟਮ, ਸਾਰਾ ਤੰਤਰ, ਚਾਹੇ ਉਹ ਫਾਈਨੈਂਸ਼ੀਅਲ ਸਿਸਟਮ ਹੈ, ਚਾਹੇ ਉਹ ਸੋਸ਼ਲ ਸਿਸਟਮ ਹੈ, ਚਾਹੇ ਉਹ ਸਾਡਾ ਰਿਲੀਜੀਅਸ ਸਿਸਟਮ ਹੈ, ਭਾਵੇਂ ਉਹ ਸਾਡਾ ਫੈਮਿਲੀ ਦਾ ਸਿਸਟਮ ਹੈ, ਤੇ ਭਾਵੇਂ ਉਹ ਪੁਲਿਸ ਹੈ, ਕੋਈ ਵੀ ਹੈ, ਉਹ ਸਿਸਟਮ ਕਿਵੇਂ ਬ੍ਰੋਕਨ ਹੋਇਆ ਤੇ ਕਿਵੇਂ ਕੁੜੀਆਂ ਗਰੂਮ ਹੁੰਦੀਆਂ ਨੇ, ਕੌਣ ਕੁੜੀਆਂ ਨੂੰ ਗਰੂਮ ਕਰਦਾ, ਕਿਉਂ ਹੁੰਦੀਆਂ ਨੇ, ਕਿਵੇਂ ਉਹਨਾਂ ਦਾ ਸਰੀਰਕ ਸ਼ੋਸ਼ਣ ਹੁੰਦਾ, ਕਿਵੇਂ ਉਹਨਾਂ ਨੂੰ ਵਰਤਿਆ ਜਾਂਦਾ, ਹਰ ਇੱਕ ਚੀਜ਼ 'ਤੇ ਗੱਲ ਕਰਾਂਗੇ। ਇਹਦੇ 'ਚ ਸਾਡੇ 5 ਤੋਂ 10 ਐਪੀਸੋਡ ਆਉਣਗੇ, ਜਿਨ੍ਹਾਂ 'ਚੋਂ ਕਿ 4-5 ਰਿਕਾਰਡ ਹੋ ਚੁੱਕੇ ਨੇ ਤੇ ਅੱਗੇ ਅਸੀਂ ਹੋਰ ਵੀ ਰਿਕਾਰਡ ਕਰ ਰਹੇ ਹਾਂ। ਸੋ ਮੈਂ ਉਮੀਦ ਕਰਦਾ ਕਿ ਤੁਹਾਨੂੰ ਇਹ ਸਾਰੀ ਸੀਰੀਜ਼ ਪਸੰਦ ਆਊਗੀ। ਆਓ ਆਪਾਂ ਪਹਿਲੇ ਅੱਜ ਐਪੀਸੋਡ ਦੀ ਸ਼ੁਰੂਆਤ ਕਰਦੇ ਹਾਂ। ਇੰਜੈਕਸ਼ਨ ਇੱਕ UK ਬੌਰਨ ਸਿੱਖ ਗੈਂਗਸਟਰ ਹੈ, ਕ੍ਰਾਈਮ ਦੀ ਦੁਨੀਆ ਦੇ ਨਾਲ ਜਿਹਦਾ ਕਿ ਵਾਹ ਵਾਸਤਾ ਹੈ, ਜੋ ਕਿ ਜੇਲ੍ਹਾਂ 'ਚ ਵੀ ਰਿਹਾ, ਲੜਾਈਆਂ ਵੀ ਕੀਤੀਆਂ ਨੇ, ਮਾਰ ਕੁਟਾਈਆਂ, ਗੋਲੀਆਂ, ਡਰੱਗਸ, ਹਰ ਇੱਕ ਚੀਜ਼ ਦੇ ਨਾਲ ਜਿਹਦਾ ਵਾਹ ਵਾਸਤਾ ਰਿਹਾ। ਪਰ ਪਿਛਲੇ ਕੁਝ ਸਾਲਾਂ ਤੋਂ ਉਹਨੇ ਆਪਣਾ ਜੀਵਨ, ਆਪਣਾ ਰਹਿਣ ਸਹਿਣ ਤਰੀਕੇ ਬਦਲੇ ਤੇ ਹੁਣ ਅੱਜ ਉਹ ਇੱਕ ਸੋਸ਼ਲ ਐਕਟਿਵਿਸਟ ਹੈ। ਆਪਾਂ ਬਹੁਤੀ ਦੇਰ ਨਾ ਕਰੀਏ, ਆਓ ਆਪਾਂ ਹੁਣ ਅੱਗੇ ਪੂਰੀ ਗੱਲਬਾਤ ਸੁਣਦੇ ਹਾਂ। ਭਾਈ ਆਪਾਂ ਆਹੀ ਜਿਹੜਾ ਹੁਣ ਕਰੰਟ ਕੇਸ ਹੋਇਆ, ਤੁਹਾਡੀ ਵੀਡੀਓ ਆਲ ਓਵਰ ਦ ਨਿਊਜ਼ ਆ ਨਾ, ਉਹਦੇ ਬਾਰੇ ਆਪਾਂ ਗੱਲ ਕਰਨੀ ਆ ਕਿ ਲਾਈਕ ਕੀ ਚੀਜ਼ਾਂ ਨੇ, ਹਾਊ ਡਜ਼ ਇਟ ਸਟਾਰਟ, ਕਿਉਂ ਹੁੰਦਾ, ਆਪਣੀਆਂ ਕੁੜੀਆਂ ਦੇ ਨਾਲ ਹੀ ਕਿਉਂ ਹੁੰਦਾ, ਕਦੋਂ ਦਾ ਹੋ ਰਿਹਾ ਇਹ? ਇਟਸ ਬਿਨ ਮਤਲਬ 20-25 ਸਾਲ ਹੋ ਗਏ, 30 ਸਾਲ ਹੋ ਗਏ, ਕਾਫੀ ਟਾਈਮ ਹੋ ਗਿਆ। ਦਿਸ ਇਜ਼ ਬੀਨ ਗੋਇੰਗ ਔਨ ਸਿੰਸ 1997 ਤੋਂ ਇਹ ਕੰਮ ਸ਼ੁਰੂ ਆ। ਦ ਅਰਲੀਐਸਟ ਰਜਿਸਟਰਡ ਕੇਸ 1969 ਤੋਂ ਸੀ। ਸੋ 69 ਦਾ 1969 ਤੋਂ ਚੱਲ ਰਿਹਾ ਪਹਿਲਾ, ਸਭ ਤੋਂ ਪਹਿਲਾ ਰਜਿਸਟਰਡ ਕੇਸ ਹੈ ਨਾ। ਸੋ ਤੁਸੀਂ ਆਪੇ ਹੀ ਸੋਚੋ ਹੁਣ ਹਾਊ ਲੌਂਗ ਦਿਸ ਇਜ਼ ਬੀਨ ਗੋਇੰਗ ਔਨ ਫॉर। ਸੋ ਜਿੱਥੇ ਤੱਕ ਮੈਨੂੰ ਚੇਤਾ ਆ 1997 ਦੇ ਵਿੱਚ, ਉਦੋਂ ਆਈ ਵਾਸ ਯੰਗ, ਆਈ ਥਿੰਕ ਮੈਂ 16-17 ਸਾਲਾਂ ਦਾ ਸੀ, ਰਾਈਟ। ਐਂਡ ਉਦੋਂ ਦੇयर ਵਾਸ ਗਰੁੱਪਸ ਆਫ ਯੰਗ ਮੁੰਡੇ ਜਿਹੜੇ ਲੰਡਨ ਜਾ ਰਹੇ ਸੀ, ਸੈਂਟਰਲ ਲੰਡਨ। ਤਾਂ ਉੱਥੇ ਵੀ ਜਿਹੜਾ ਕੋਈ ਉਹਨਾਂ ਦਾ ਜਿੱਦਾਂ ਸੇਮ ਧਰਮ ਦਾ ਮਿਲਦਾ ਸੀ, ਉਹਨਾਂ ਨੂੰ ਲੀਫਲੇਟਾਂ ਦਿੰਦੇ ਸੀ। ਇਹ ਲੀਫਲੇਟਾਂ 'ਤੇ ਲਿਖਿਆ ਸੀ ਭਾਈ, ਜੇ ਤੁਸੀਂ ਕਿਸੇ ਕੁੜੀ ਨੂੰ ਗਰੂਮ ਕਰਨਾ, ਇਸ ਧਰਮ ਦੀ ਕੁੜੀ ਨੂੰ ਗਰੂਮ ਕਰੋ, ਸਿੱਖਾਂ ਦੀ ਕੁੜੀਆਂ ਨੂੰ ਗਰੂਮ ਕਰੋ। ਤਾਂ ਜੇ ਕਰਨਾ ਤਾਂ ਇਹ ਤੁਹਾਡੇ ਸ਼ੁਦਾ ਸਹੀ ਬੁਲੇਟ ਪੁਆਇੰਟਸ ਆ, ਇਹਨਾਂ ਚੀਜ਼ਾਂ ਨੂੰ ਤੁਸੀਂ ਲੁੱਕ ਕਰਨਾ ਪਈ, ਜਿੱਦਾਂ ਕੁੜੀ ਦੇ ਗੁੱਤਾਂ ਕੀਤੀਆਂ ਆ, ਟਿਪਸ ਦਿੱਤੇ ਹੋਏ ਸੀ, ਕੁੜੀ ਦੇ ਗੁੱਤਾਂ ਕੀਤੀਆਂ ਆ, ਉਹਦੇ ਬਾਲ ਨਹੀਂ ਰੰਗੇ ਆ, ਬਾਲ ਨਹੀਂ ਕੱਟੇ, ਉਹਨੇ ਮੇਕਅਪ ਨਹੀਂ ਪਾਇਆ, ਉਹਨੇ ਸਰੀਰ ਸਾਰਾ ਢਕਿਆ ਆ, ਤਾਂ ਕੱਲੀ ਤੁਰਦੀ ਆ, ਫਰੈਂਡਾ ਹੈ ਨਹੀਂ, ਤਾਂ ਇੱਦਾਂ ਦੀਆਂ ਚੀਜ਼ਾਂ, ਰਾਈਟ। ਸੋ ਕਿਹਨੂੰ ਟਾਰਗੇਟ ਕਰਨਾ ਤੇ ਕਿਹਨੂੰ ਨਹੀਂ ਕਰਨਾ, ਕਿਹੜਾ ਈਜ਼ੀ ਟਾਰਗੇਟ ਆ, ਕਿਹੜਾ ਹਾਰਡ। ਸੋ ਇਹ ਕਈ ਵਾਰੀ ਹਫ਼ਤੇ 2 ਹਫ਼ਤਿਆਂ ਲਈ ਖੜੇ ਹੁੰਦੇ ਸੀ ਬਾਹਰ ਸਕੂਲੇ। ਸੋ ਹੁਣ ਜਿਹੜੇ ਟੀਚਰ ਆ ਉੱਥੇ, ਜਿਹੜੇ ਸਟੂਡੈਂਟ ਆ, ਉਹਨਾਂ ਨੇ ਤਾਂ ਇਹੀ ਦੇਖਣਾ ਸ਼ਾਇਦ ਇਹ ਕੋਈ ਅੰਕਲ ਆਇਆ ਹੋਣਾ ਆਪਣੇ ਰਿਸ਼ਤੇਦਾਰ ਨੂੰ ਚੱਕਣ, ਹੈ ਨਾ। ਸੋ ਬਟ ਦੀਜ਼ ਪੀਪਲ, ਇਹ ਉੱਥੇ ਖੜੇ ਦੇਖੀ ਜਾਂਦੇ ਸੀ। ਦੇ ਵਰ ਮੋਨੀਟਰਿੰਗ ਪਈ ਕਿਹਨੂੰ ਅਸੀਂ ਗਰੂਮ ਕਰਨਾ, ਕਿਹੜਾ ਨੈਕਸਟ ਟਾਰਗੇਟ ਆ। ਐਂਡ ਦਿਸ ਇਜ਼ ਵਾਟ ਦੇ ਵਰ ਡੂਇੰਗ। ਐਂਡ ਮੋਸਟਲੀ ਜਿਹੜੀਆਂ ਇਹ ਕੁੜੀਆਂ ਸੀ, ਇਹ ਟੁੱਟੇ ਘਰਾਂ ਤੋਂ ਆਈਆਂ ਸੀ, ਬ੍ਰੋਕਨ ਹੋਮਸ। ਦੇ ਵਰ ਕਮਿੰਗ ਫਰੋਮ ਹੋਮ ਜਿੱਥੇ ਮਾਂ ਪੇ ਲੜਾਈਆਂ ਕਰਦੇ ਸੀ। ਮਾਂ ਘਰੇ ਆਣ ਕੇ ਰੋਟੀ ਬਣਾਉਂਦੀ ਸੀ, ਬੁੜਾ ਆਣ ਕੇ ਉਹਨੇ ਸ਼ਰਾਬ ਪੀ ਕੇ ਮਾਂ ਨੂੰ ਕੁੱਟ ਦੇਣਾ, ਜਾਂ ਮਾਂ ਨੇ ਬਾਹਰ ਜਾਣਾ ਫਰੈਂਡਾਂ ਦੇ ਨਾਲ,
ਤਾਂ ਪੇ ਉਹਨੇ ਉੱਦਾਂ ਹੀ ਆਣ ਕੇ ਸ਼ਰਾਬ ਪੀ ਕੇ ਨਿਆਣਿਆਂ ਨੂੰ ਕੁੱਟ ਦੇਣਾ, ਉਹ whatever the situation was, ਮੈਂ ਤੁਹਾਨੂੰ ਟਾਈਮ ਨਹੀਂ ਦਿੰਦੇ ਜਿਹੜੇ। ਸੋ ਜਿਹੜੀ ਮੈਂ ਇਹ ਤੁਹਾਨੂੰ ਮੈਂ ਐਗਜ਼ਾਮਪਲਸ ਦਿੰਦਾ, ਇਹ ਹੋ ਚੁੱਕਿਆ। ਥੀਸ ਆਰ ਮੇਨਲੀ, ਹੁਣ ਤੁਸੀਂ ਸੋਚੋ ਅਸੀਂ ਹਫ਼ਤੇ ਕਿਤੇ ਮਹੀਨੇ ਦੇ ਵਿੱਚ ਐਟਲੀਸਟ ਅਬਾਊਟ ਐਨੀਥਿੰਗ ਬਿਟਵੀਨ 6 to 10 ਕੇਸਿਸ ਕਰਦੇ ਆ, 6 ਤੋਂ 10 ਕੇਸ। ਸੋ ਦਿਸ ਆਲਵੇਜ਼ ਕਨਸਟੈਂਟਲੀ ਸਮਥਿੰਗ। ਤਾਂ ਜਿੰਨੇ ਵੀ ਕੇਸ ਅਸੀਂ ਕਰ ਚੁੱਕੇ, ਤੁਸੀਂ ਸੋਚੋ ਕਿੰਨੇ ਸਾਲਾਂ ਤੋਂ ਅਸੀਂ ਕਰ ਰਹੇ ਹਾਂ। ਤਾਂ ਜ਼ਿਆਦਾ ਚਿਰ ਮੇਨਲੀ ਜਿਹੜੇ ਕੇਸ ਹੁੰਦੇ ਆ, ਇਟਸ ਬਿਕੋਜ਼ ਆਫ ਥੀਸ ਟੁੱਟੇ ਘਰਾਂ ਤੋਂ ਆਉਂਦੀਆਂ ਫੈਮਲੀਆਂ, ਸਟਾਰਟਿੰਗ ਹੁੰਦੀ ਸ਼ੁਰੂਆਤ। ਸੋ ਮੈਂ ਆਲਵੇਜ਼ ਐਡਵਾਈਸ ਦਿੰਦਾ ਪਈ, ਜੇ ਤੁਹਾਡੇ ਕੋਲ ਬੱਚੇ ਹੈਗੇ ਆ, ਡੋਂਟ ਇਗਨੋਰ them। I can understand ਪਈ ਕਈ ਲੋਕੀ ਕੰਮ 'ਤੇ ਜਾਣਾ ਚਾਹੁੰਦੇ ਆ, they want to earn money, ਪਈ ਇਹ ਸੋਚਦੇ ਆ ਪਈ ਅਸੀਂ ਕੰਮ ਕਰੀ ਜਾਈਏ, ਪੈਸਾ ਬਣਾਈਏ, ਕੁਛ ਆਪਣੇ ਬੱਚਿਆਂ ਲਈ ਬਣਾਈਏ। ਇਹਨਾਂ ਕੋਲ ਰੋਟੀ ਮਿਲਦੀ ਆ 3 ਟਾਈਮ, ਇਹਨਾਂ ਦੇ ਸਿਰ 'ਤੇ ਛੱਤ ਆ। ਇਹ ਆਪਣੇ ਮਨ ਨੂੰ ਇਹ ਸੋਚਦੇ ਆ ਪਈ ਅਸੀਂ ਚੰਗਾ ਕਰ ਰਹੇ ਹਾਂ, ਪਰ ਤੁਸੀਂ ਇਹ ਨਹੀਂ ਸੋਚਦੀ ਪਈ ਤੁਸੀਂ ਆਪਣੇ ਬੱਚਿਆਂ ਨਾਲ ਟਾਈਮ ਤੁਸੀਂ ਸਪੈਂਡ ਕਰੋ। ਤੁਸੀਂ ਆਪਣੇ ਬੱਚੇ ਨੂੰ ਆਪਣਾ ਬੈਸਟ ਫਰੈਂਡ ਬਣਾਓ, ਹੈ ਨਾ। ਇੱਦਾਂ ਹੋਣਾ ਚਾਹੀਦਾ ਵੀ ਜਦੋਂ ਬੱਚਾ ਤੁਹਾਡਾ ਸਕੂਲੋਂ ਫਿਨਿਸ਼ ਕਰਦਾ, ਉਹਨੂੰ ਚਾਅ ਹੋਣਾ ਚਾਹੀਦਾ ਵੀ ਮੈਂ ਘਰੇ ਜਾਵਾਂ, ਮੈਂ ਮਮ ਡੈਡ ਨੂੰ ਮਿਲਾਂ। I can't wait, I want to be home, I want to we cook together, ਅਸੀਂ ਫਿਲਮ ਦੇਖਾਂਗੇ, ਅਸੀਂ ਇਹ ਕਰਾਂਗੇ, that's how it should be। but ਅੱਜ ਕੱਲ੍ਹ ਦੇ ਇਹ ਜਿਹੜੇ ਬੱਚੇ ਆ, they coming home and all they're thinking is I can't wait to go home, ਮੈਂ ਫੋਨ 'ਤੇ ਜਾਣਾ, ਜਾਂ ਮੈਂ iPad 'ਤੇ ਜਾਣਾ, ਜਾਂ ਮੈਂ ਸੋਸ਼ਲ ਮੀਡੀਆ 'ਤੇ ਜਾਣਾ, ਹੈ ਨਾ। ਦਿਸ ਇਜ਼ ਵਟ ਇਟ ਇਜ਼। ਜਾਂ ਇਹ ਆਪਣੇ ਆਪ ਨੂੰ ਸੋਚਦੇ ਪਈ ਮੈਂ ਜਾਣਾ ਚਾਹੁੰਦੀ ਹੀ ਨਹੀਂ ਘਰੇ, ਜਾਂ ਮੈਂ ਜਾਣਾ ਚਾਹੁੰਦਾ ਹੀ ਨਹੀਂ, ਬਿਕੋਜ਼ ਲੜਾਈਆਂ ਹੀ ਲੜਾਈਆਂ ਘਰੇ, ਐਂਡ ਦੈਟਸ ਵਟ ਇਟ। ਸੋ ਇਹ ਜਿਹੜੇ ਬੱਚੇ ਆ, they're not being shown any love। ਇਹਨਾਂ ਨੂੰ ਪਿਆਰ ਨਹੀਂ ਮਿਲਦਾ, ਇਹ ਪਿਆਰ ਦੇ ਭੁੱਖੇ ਆ, that's all it is। ਸੋ ਬਾਹਰੋਂ ਕੋਈ ਵੀ ਥੋੜ੍ਹਾ ਜਿਹਾ ਪਿਆਰ ਦਿੰਦਾ ਤੇ just surrender to them, ਜੇ ਜੋ ਗਿਆ they buy them a phone, because most of these families ਇਹਨਾਂ ਨੇ ਆਪਣੀ ਕੁੜੀਆਂ ਨੂੰ ਫੋਨ ਨਹੀਂ ਦੇਣਾ, they will buy them a phone, ਇਹਨਾਂ ਨੇ ਚੋਰੀ ਫੋਨ ਰੱਖਣਾ ਕਮਰੇ ਦੇ ਵਿੱਚ, they can be staying in their room messaging all day ਇਸ ਮੁੰਡਿਆਂ ਦੇ ਨਾਲ, ਹੈ ਨਾ। ਉਹਨਾਂ ਨੇ ਕੇਬੜੀ 50 ਪਾਉਂਡ ਦਾ ਨੋਟ ਫੜਾ ਦੇਣਾ, ਇੱਧਰ ਉੱਧਰ ਕੇਬੜੀ ਗਿਫਟ ਦੇ ਦੇਣੀ, ਪਰਫਿਊਮ ਲੈ ਆਉਣੀ। they've never had that, ਹੈ ਨਾ। ਬਿਕੋਜ਼ ਜਿੰਨੇ ਆਪਣੇ ਪੰਜਾਬੀ ਸਟ੍ਰਿਕਟ ਆ, ਜੇ ਸਟ੍ਰਿਕਟ ਫੈਮਲੀ ਤੋਂ ਆਉਂਦੇ ਆ, they're so overly strict, they won't allow their children to do anything। ਫਿਰ ਉਹ ਵੀ ਪੁੱਠੀ ਪੈ ਜਾਂਦੀ ਗੱਲ, ਜੇ ਤੁਸੀਂ ਜ਼ਿਆਦਾ ਹੀ ਵੀ ਤੁਸੀਂ ਨਿਆਣੇ ਨੂੰ ਦਬਾ ਕੇ ਰੱਖੋ, ਉਹ ਵੀ ਕਈ ਪੁੱਠੀ ਹੋ ਜਾਂਦੀ। ਬੈਲੈਂਸ ਹੋਣਾ ਚਾਹੀਦਾ। ਬੱਚਾ ਸ਼ੇਅਰ ਹੀ ਨਹੀਂ ਕਰਦਾ ਤੁਹਾਡੇ ਨਾਲ ਆ ਕੇ। ਤੁਹਾਡਾ ਬੱਚਾ ਤੁਹਾਡਾ ਬੈਸਟ ਫਰੈਂਡ ਹੋਣਾ ਚਾਹੀਦਾ। he should be able to talk to you, she should be able to talk to you about anything। this is the problem। ਸੋ ਇੱਥੋਂ ਸਟਾਰਟ ਹੁੰਦੀ ਹੈ, ਐਂਡ ਦੈਨ ਉਹ ਹੁਣ ਇਹ ਨੋਰਮਲ ਚੀਜ਼ ਆ। ਲੈਟਸ ਸੇ ਜਿੱਦਾਂ ਤੁਸੀਂ ਕਿਹਾ ਫੋਨ ਰੱਖਦੇ ਚੋਰੀ 'ਚ ਨਾ, ਇਹ ਇੰਡੀਆ ਵੀ ਮੁੰਡੇ ਕੁੜੀਆਂ ਕਰਦੇ ਆ, ਚੋਰੀ ਫੋਨ ਰੱਖੇ ਹੁੰਦੇ ਆ। ਬਟ ਉਹਦੇ 'ਚ ਅਤੇ ਇਹਦੇ 'ਚ ਦਾ ਬਿਗੇਸਟ ਡਿਫਰੈਂਸ ਇਜ਼ ਕਿ ਉੱਥੇ ਇਹ ਹੁੰਦਾ ਕਿ ਉਹ ਚਲੋ ਕੁੜੀ ਮੁੰਡਾ ਇੱਕ ਦੂਜੇ ਨੂੰ ਪਸੰਦ ਕਰਦੇ, ਉਹਨਾਂ ਨੇ ਚੋਰੀ ਫੋਨ ਰੱਖਿਆ, ਗੱਲਾਂ ਕਰ ਰਹੇ ਨੇ। ਬਟ ਉਹਦੇ 'ਚ ਜਿਹੜਾ ਮੁੰਡਾ ਵੀ ਆ, ਉਹਦਾ ਗੋਲ ਇਹ ਆ ਕਿ ਮੈਂ ਇਹਦੇ ਨਾਲ ਵਿਆਹ ਕਰਾਉਣਾ, ਜਾਂ ਸ਼ੀ ਇਜ਼ ਮਾਈ ਗਰਲਫਰੈਂਡ। ਪਰ ਇੱਥੇ ਦ ਬਿਗੇਸਟ ਡਿਫਰੈਂਸ ਜਿੱਥੋਂ ਇਹ ਅਲੱਗ ਰਾਹ ਹੁੰਦਾ, ਜਿਹੜਾ ਮੁੰਡਾ ਉਹਨੂੰ ਕਰ ਰਿਹਾ, ਉਹਦਾ ਗੋਲ ਇਹ ਨਹੀਂ ਮੈਂ ਇਹਨਾਂ ਵਿਆਹ ਕਰਾਉਣਾ, ਉਹਦਾ ਗੋਲ ਆ ਵੀ ਮੈਂ ਹੁਣ ਇਹਨੂੰ ਇੱਕ ਵਾਰੀ ਆਪਣੇ ਝਾਂਸੇ 'ਚ ਫਸਾਉਣਾ, ਦੈਨ ਆਮ ਗੋਨਾ ਐਕਸਪਲੋਇਟ ਹਰ। ਸੋ ਜਿਹੜਾ ਉਹ ਸ਼ੁਰੂ ਹੁੰਦਾ ਅਗਲਾ ਟਰੈਕ, ਲਾਈਕ ਹਾਊ ਡਜ਼ ਇਟ ਗੋ, ਲਾਈਕ ਫਿਰ ਉਹਦੇ ਤੋਂ ਬਾਅਦ ਕੀ ਕਰਦੇ ਆ। ਸੋ ਜਦੋਂ ਇੱਕ ਵਾਰੀ ਇਹਨਾਂ ਨੇ ਕੁੜੀ ਫਸਾ ਲਈ, ਐਂਡ ਇਹ ਇਕੱਲੇ ਸਿਆਣੇ ਬੰਦੇ ਨਹੀਂ, ਇਹ ਯੰਗਸਟਰ ਵੀ ਆ। ਸੋ ਦੇ ਕੁਡ ਬੀ, ਲੈਟਸ ਜਸਟ ਸੇ 15 ਸਾਲ ਦੀ ਕੁੜੀ ਆ, ਤਾਂ ਉਹਨੂੰ ਮੁੰਡਾ ਮਿਲ ਗਿਆ 18 ਸਾਲਾਂ ਦਾ, ਜਿਹੜਾ ਕਾਲਜ ਪੜ੍ਹਦਾ, ਦੇਖਣ ਨੂੰ ਸੋਹਣਾ ਸੁਨੱਖਾ ਆ, ਹੀ ਸਮਾਰਟ, ਹੀ ਗੁੱਡ ਲੁਕਿੰਗ, ਪਰ ਹੋਰ ਕਿਸੇ ਧਰਮ ਦਾ ਆ, ਹੈ ਨਾ। ਉਹਨੇ ਤਾਂ ਇਹ ਜਿਹੜੀ ਯੰਗ ਕੁੜੀ ਆ, ਇਹਨੇ ਤਾਂ ਇਹੀ ਸੋਚਣਾ ਵੀ ਮੁੰਡਾ ਸੋਹਣਾ ਸੁਨੱਖਾ, ਇਹ ਮੈਨੂੰ ਅਟੈਂਸ਼ਨ ਦੇ ਰਿਹਾ, ਐਂਡ ਉਹਨੇ ਖੁਸ਼ ਹੋ ਜਾਣਾ। ਉਹਨੇ ਇਹ ਨਹੀਂ ਦੇਖਣਾ ਪਈ ਇਹ ਹੋਰ ਕਿਸੇ ਧਰਮ ਦਾ ਆ, ਤਾਂ ਇਹ ਕਾਹਤੇ ਇੱਦਾਂ ਮੇਰੇ ਨਾਲ ਕਰ ਰਿਹਾ, ਪਈ ਇੰਨੀ ਸੋਹਣੀਆਂ ਕੁੜੀ ਆ, ਮੇਰੇ ਕੋਲ ਕਾਹਤੇ ਆ ਰਿਹਾ, ਯੂ ਅੰਡਰਸਟੈਂਡ। ਸੋ a lot of these ਇਹ ਜਿਹੜੇ ਯੰਗ ਮੁੰਡੇ ਆ, ਇਹਨਾਂ ਦੀਆਂ ਵੀ ਗੈਂਗਾਂ ਬਣਾਈਆਂ ਆ, ਦੇ loads of these gangs। ਇਹ ਇੱਕ ਦੂਜੇ ਨੂੰ ਇਹ ਕਹਿੰਦੇ ਪਏ, ਲੋਕ ਤੂੰ ਇੱਦਾਂ ਕਰ, ਇੱਕ ਦੂਜੇ ਨੂੰ ਸਲਾਹਾਂ ਦਿੰਦੇ ਆ ਵੀ ਇੱਦਾਂ ਇਹ ਕੁੜੀ ਮੈਂ ਫਸਾਈ ਆ, ਤਾਂ ਫਿਰ ਬਾਅਦ ਦੇ ਵਿੱਚ ਇੱਕ ਦੂਜੇ ਨੂੰ ਮੈਸੇਜਾਂ ਦਿਖਾਉਂਦੇ ਆ, ਫੋਟੋਆਂ ਦਿਖਾਉਂਦੇ ਆ, ਇਹ ਨੇ ਮੈਨੂੰ ਕੁੜੀ ਨੇ ਮੈਸੇਜ ਕੀਤਾ, ਇਹਨੇ ਮੈਨੂੰ ਫੋਟੋਆਂ ਭੇਜੀਆਂ, ਦਿਸ ਐਂਡ ਦੈਟ। ਐਂਡ ਬ్రో ਤੂੰ ਬਿਲੀਵ ਨਹੀਂ ਕਰਨਾ ਕਿੰਨੇ ਕੇਸ ਅਸੀਂ ਫਿਨਿਸ਼ ਕੀਤੇ ਆ, ਜਿੱਥੇ ਕੁੜੀਆਂ ਨੇ ਪਿਆਰ 'ਚ ਆ ਕੇ ਆਪਣੀਆਂ ਫੋਟੋਆਂ ਭੇਜੀਆਂ ਮੁੰਡਿਆਂ ਨੂੰ, ਹੈ ਨਾ, ਆਬਵੀਅਸਲੀ ਟਰਸਟ ਕਰਕੇ। ਇਹ ਸੋਚਦੇ ਪਏ ਇਹ ਮੁੰਡਾ ਮੈਨੂੰ ਪਿਆਰ ਕਰਦਾ, ਬਿਕੋਜ਼ ਹੀ ਇਜ਼ ਆਲਵੇਜ਼ ਮੈਸੇਜਿੰਗ ਐਂਡ ਐਵਰੀਥਿੰਗ, ਰਾਤ ਨੂੰ ਲੇਟ ਤੱਕ, ਹੈ ਨਾ।
ਇਹ ਸੋਚਦੇ ਪਿਆਰ ਕਰਦਾ, ਉਹਨੇ ਉਧਰੋਂ ਕਹਿ ਦੇਣਾ ਪਈ ਮੈਨੂੰ ਫੋਟੋ ਭੇਜ, ਸੋ ਇਹ ਭੇਜ ਦਿੰਦੀ ਆ ਬਿਕੋਜ਼ ਇਸ ਪਿਆਰ। ਦੈਨ ਦੈਟ ਮੁੰਡਾ ਵਿਲ ਦੈਨ ਸੈਂਡ ਇਟ ਟੂ ਆਲ ਹਿਸ ਫਰੈਂਡਸ, ਕਰਕੇ ਜਿਹੜੇ ਯੰਗ ਮੁੰਡੇ ਆ ਉਹਨਾਂ ਦੀ ਸੋਚਣੀ ਇਜ਼ ਵੈਰੀ ਡਿਫਰੈਂਟ। ਉਹਨਾਂ ਨੂੰ ਇਹ ਆ ਵੀ ਬੱਲੇ ਬੱਲੇ ਸਾਡੀ ਹੋਵੇ, ਵੈਲੀਡੇਸ਼ਨ ਮਿਲਦੀ ਉਹਨਾਂ ਨੂੰ। ਦੇ ਵਾਂਟ ਬੱਲੇ ਬੱਲੇ ਵਿਦਿਨ ਦੇਅਰ ਕਰੂ, ਇਹਨਾਂ ਦੀ ਸਰਕਲ ਦੇ ਵਿੱਚ ਭਈ ਆਹ ਦੇਖੋ ਮੈਂ ਚੱਕਿਆ, ਮੇਰੇ ਕੋਲ 10 ਕੁੜੀਆਂ, ਮੇਰੇ ਕੋਲ 20 ਕੁੜੀਆਂ ਆਂਦਾ, ਇਹ ਸਭ ਸ਼ੇਰ ਮੈਂ ਬਣਿਆ। ਦੈਟਸ ਵਾਟ ਇਟ ਇਜ਼। And I've always said as well, many times, ਮੈਂ ਕਿਹਾ ਭਈ if you're gonna have a relationship with someone, ਬੇਸ਼ੱਕ ਤੁਸੀਂ ਬੱਚੇ ਆ, ਬੇਸ਼ੱਕ ਤੁਸੀਂ ਸਿਆਣੇ ਆ, don't send your pictures, because ਜਦੋਂ ਤੁਸੀਂ ਫੋਟੋ ਆਪਣੀਆਂ ਭੇਜਣੀਆਂ, there's no reason to। ਪਹਿਲੀ ਗੱਲ ਤਾਂ ਉਸ ਬੰਦੇ ਨੂੰ ਪੁੱਛਣਾ ਨਹੀਂ ਚਾਹੀਦਾ, ਜਿਹੜਾ ਬੰਦਾ ਪੁੱਛ ਰਿਹਾ why is he asking for, do you understand? there's no reason। ਅੱਛਾ, ਉਹਦੇ ਤੋਂ ਬਾਅਦ ਜਿਹੜੇ ਧਰਮ ਚੇਂਜ ਕਰਨੇ ਵਾਲੀ ਗੱਲ ਆ, ਉਹ ਫਿਰ ਕਦੋਂ ਆਉਂਦੀ ਆ? ਕਿੱਦਾਂ ਤੁਸੀਂ ਦੇਖਿਆ ਵੀ ਕਦੋਂ ਕਰਾਉਂਦੇ ਹੋ? So it's the same thing ਜਿਹੜੀ ਅਸੀਂ ਕਰ ਰਹੇ ਸੀ ਗੱਲ, ਵੈਲੀਡੇਸ਼ਨ ਐਂਡ ਬੱਲੇ ਬੱਲੇ ਇਨ ਫਰੰਟ ਆਫ ਦ ਫਰੈਂਡਸ, ਹੈ ਨਾ। ਸੋ ਜਦੋਂ ਇਹ ਆਪਣੇ ਫਰੈਂਡਾਂ ਨੂੰ ਦਿਖਾਉਂਦੇ ਆ ਭਈ ਮੈਂ ਇੰਨੀਆਂ ਕੁੜੀਆਂ ਫਸਾਈਆਂ, ਮੈਂ ਇਹ ਕੁੜੀ ਫਸਾ ਲਈ, ਐਂਡ ਆਈਵ ਗੋਟ ਹਰ ਡੂਇੰਗ ਦਿਸ, ਆਈਵ ਗੋਟ ਹਰ ਡੂਇੰਗ ਦੈਟ, ਇਹਨਾਂ ਦੀ ਰਿਸਪੈਕਟ ਬਣਦੀ ਆ ਬਿਟਵੀਨ ਦ ਬੋਇਜ਼, ਹੈ ਨਾ। ਸੋ ਜੇ ਤੁਸੀਂ ਕੁੜੀ ਦਾ ਧਰਮ ਬਦਲਿਆ, ਯੂ ਮੇਕ ਹਰ ਚੇਂਜ, ਇਹ ਸਭ ਤੋਂ ਜ਼ਿਆਦਾ ਵੱਡੀ ਗੱਲ। That's the top level. That's top level। ਫਿਰ ਤਾਂ ਤੁਸੀਂ 골ਡ ਮੈਡਲ, You're the GOAT। ਯੈਸ, ਇਹੀ ਸੋਚਦੇ ਆ ਉਹਨਾਂ ਦੇ ਗਰੁੱਪ 'ਚ ਫਿਰ ਤੁਹਾਡੀ ਚੜ੍ਹਾਈ ਆ, ਉਹ ਤੁਸੀਂ ਫਿਰ ਮੌਸਕ 'ਚ ਵੀ ਜਾ ਕੇ ਕਹਿ ਜਾਂਦੇ ਹੋ। ਛੋਟੀ ਗੱਲ ਨਹੀਂ ਕਿਸੇ ਦਾ ਧਰਮ ਬਦਲਣਾ, ਇਟਸ ਨੋਟ ਅ ਸਮੂਲ ਥਿੰਗ, ਇਟਸ ਅ ਵੈਰੀ ਬਿਗ ਥਿੰਗ। ਸੋ ਜਦੋਂ ਤੁਸੀਂ ਕਿਸੇ ਨੂੰ ਫੋਰਸ ਕਰਦੇ ਆ ਜਾਂ ਤੁਸੀਂ ਕਿਸੇ ਨੂੰ ਪਤਿਆਉਂਦੇ ਆ ਟੂ ਚੇਂਜ ਦੇਅਰ ਫੇਥ, ਇਹ ਬਹੁਤ ਵੱਡੀ ਗੱਲ ਆ। ਸਪੈਸ਼ਲੀ ਮੁਸਲਮਾਨਾਂ ਦੇ ਵਿੱਚ ਮੈਂ ਦੇਖਿਆ ਉਹਨਾਂ ਦੇ ਇਮਾਮ ਉਹਨਾਂ ਨੂੰ ਇਹ ਚੀਜ਼ ਗੋਲ ਦਿੰਦੇ ਨੇ ਕਿ ਇਹ ਬਹੁਤ ਸਵਾਬ ਦਾ ਕੰਮ ਆ ਜੇ ਤੁਸੀਂ ਕਿਸੇ ਨੂੰ ਮੁਸਲਮਾਨ ਬਣਾਉਂਦੇ। ਸਾਰੇ ਨਹੀਂ, I'll be honest with you, ਨੋ ਨਾਟ ਸਾਰੇ, ਬਟ ਜਿਹੜੇ ਇਮਾਮ ਕੁਛ ਕੁ ਨੇ ਕਰਪਸ਼ਨ, ਕਿਉਂਕਿ ਹੁਣ ਆਪਣੇ ਗੁਰਬਾਣੀ 'ਚ ਹੁਣ ਬਾਣੀ ਹੈ ਨਾ, ਆਪਾਂ ਸ਼ੇਖ ਫਰੀਦ ਨੂੰ ਮੱਥਾ ਟੇਕਦੇ ਹਾਂ, ਹੋਰ ਆਪਾਂ ਜਾਣੀ ਮੁਸਲਮਾਨਾਂ ਦੇ ਨਾਲ ਕਿੰਨਾ ਆਪਣਾ ਵਿੱਚ ਕੋਲੈਬੋਰੇਟਿਵ ਜਿਹੜੀ ਆਪਣਾ ਇਤਿਹਾਸ ਆ ਰਿਹਾ ਉਹਨਾਂ ਦੇ ਨਾਲ। ਪਰ ਚੀਜ਼ ਕੀ ਆ ਕਿ ਜਿਹੜੇ ਉਹ ਸੂਫੀ ਆਈਡੀਓਲੋਜੀ ਵਾਲੇ ਤੇ ਜਿਹੜੇ ਇਹ ਰੈਡੀਕਲ ਆਈਡੀਓਲੋਜੀ ਵਾਲੇ ਆ, ਉਹ ਦੋ ਹੁਣ ਔਰੰਗਜ਼ੇਬ ਵੀ ਤਾਂ ਮੁਸਲਮਾਨ ਹੀ ਸੀ, 100%, ਹੈ ਨਾ। ਆਪਣੇ ਨਾਲ ਵੀ ਈਵਨ ਗੋਇੰਗ ਬੈਕ ਪੁਰਾਣੇ ਦਿਨਾਂ ਦੇ ਵਿੱਚ ਗੁਰੂ ਸਾਹਿਬ ਦੇ ਨਾਲ ਵੀ ਆਪਣੇ ਪਾਕਿਸਤਾਨੀ ਖੜੇ ਸੀ, ਮੁਸਲਮਾਨ ਖੜੇ ਸੀ, ਦੇਅਰ ਵਾਸ ਲੋਟਸ, ਹੈ ਨਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੀਆਂ ਗੱਲਾਂ ਕੀਤੀ ਜਾ ਰਹੀਆਂ ਫॉर ਅਬਾਊਟ ਮੁਸਲਮਾਨ, ਹੈ ਨਾ, ਫੇਮਸ ਮੁਸਲਿਮ ਪੋਇਟਸ। ਤਾਂ ਥਿੰਗ ਇਜ਼ ਈਵਨ ਹੇਅਰ ਐਜ਼ ਵੈਲ, ਇੱਥੇ ਆਪਣੇ ਨਾਲ ਕਾਫੀ ਕਮਿਊਨਿਟੀ ਤੋਂ ਮੁਸਲਿਮ ਕਮਿਊਨਿਟੀ ਤੋਂ ਖੜੇ ਆ ਪਾਕਿਸਤਾਨੀ, ਜਿਹੜੇ ਨਾਲ ਸਾਡੇ ਖੜੇ ਆ, ਤਾਂ ਕਹਿੰਦੇ ਭਈ ਇਹ ਗਲਤ ਆ। ਸੋ ਜੇ ਕਿਸੇ ਨੇ ਜੇ ਕੋਈ ਚੇਂਜ ਕਰ ਸਕਦਾ, ਇਹ ਇਟਸ ਗੋਟ ਬੀ ਦ ਪਾਕਿਸਤਾਨੀ ਕਮਿਊਨਿਟੀ, ਦ ਮੁਸਲਿਮ ਕਮਿਊਨਿਟੀ। ਤੁਹਾਨੂੰ ਲੱਗਦਾ ਉਹ ਇੰਨੇ ਆਊਟ ਲਾਊਡ ਆ ਕੇ ਕਹਿੰਦੇ ਨੇ ਦੇ ਕੈਨ ਡੂ ਇਟ, ਕਰ ਸਕਦੇ ਆ, ਨਹੀਂ ਕਰ ਸਕਦੇ, ਬਟ ਡੂ ਯੂ ਥਿੰਕ ਦੇ ਆਰ ਆਊਟ ਲਾਊਡ ਹੈਗੇ ਨੇ ਉਹ, ਕਿ ਉਹ ਚੁੱਪ ਕਰ ਜਾਂਦੇ ਨੇ ਦੇਖ ਕੇ ਚੀਜ਼ ਨੂੰ? You know what it is ਇਹ I'll be honest with you, ਚੁੱਪ ਕਰ ਜਾਂਦੇ ਆ ਬਿਕੋਜ਼ they think ਸਾਡੇ ਧੀਆਂ ਦੇ ਨਾਲ ਨਹੀਂ ਹੋ ਰਿਹਾ, ਹੈ ਨਾ। ਪਰ ਕਈ ਹੈਗੇ ਆ, they stand up, they stand the ground and say ਇਹ ਗਲਤ ਆ। ਹੁਣ ਮੇਰੇ ਨਾਲ ਕਾਫੀ ਪਾਕਿਸਤਾਨੀ ਮੁੰਡੇ ਮੁਸਲਮਾਨ ਖੜੇ ਆ, ਉਸ ਦਿਨ ਵੀ ਜਦੋਂ ਇਹ ਹੋਇਆ ਸੀ ਸਿਚੁਏਸ਼ਨ, ਉਦੋਂ ਕਾਫੀ ਆਏ ਸੀ ਮੇਰੇ ਨਾਲ, ਕਈਆਂ ਨੇ ਮੈਨੂੰ ਮੈਸੇਜ ਕੀਤਾ ਬਰੋ ਅਸੀਂ ਖੜੇ ਆ ਤੇਰੇ ਨਾਲ। ਤਾਂ ਇਹ ਛੋਟੇ ਬੰਦੇ ਨਹੀਂ, ਦੇ ਨੋਟ ਛੋਟੇ ਬੰਦੇ, ਦੇ ਮੰਨਿਓ ਬਦਮਾਸ਼, ਐਂਡ ਦੇ ਸੈਡ ਨੋ ਵੇ ਵਿਦ ਯੂ 100% ਕਰਕੇ ਇਹ ਗਲਤ ਆ। ਯੂ ਨੋ, ਕਿਸੇ ਨੂੰ ਬ੍ਰੇਨ ਵਾਸ਼ ਕਰਨਾ ਭਈ ਤੁਸੀਂ ਜਾਣ ਕੇ ਕਿਸੇ ਕੁੜੀ ਦੀ ਲਾਈਫ ਤੁਸੀਂ ਬਰਬਾਦ ਕਰ ਰਹੇ ਹੋ, ਉਹ ਵੀ ਬੱਚੀ ਦੀ, ਹੈ ਨਾ, ਬੱਚੀ ਦੀ ਜਿਹੜੀ ਨਿਆਣੀ ਆ, ਜਿਹੜੀ ਸੋਚਣੀ ਨਹੀਂ ਸਹੀ ਹਲੇ। ਜਿਹੜੀਆਂ ਮੌਸਕ ਨੇ, ਜਿਹੜੀਆਂ ਮਸੀਤਾਂ ਨੇ, ਜਿਹੜੇ ਇਮਾਮ ਉਹ ਪੋਸਟਰ ਪੈਂਫਲੇਟ ਛਪਾਉਂਦੇ ਨੇ, ਜਿਹੜੇ $10,000 ਰਿਵਾਰਡ ਦਿੰਦੇ ਨੇ ਵੀ ਜੇ ਤੁਸੀਂ ਕੁੜੀਆਂ ਨੂੰ ਕਨਵਰਟ ਕਰਦੇ ਹੋ, ਸਿੱਖਾਂ ਦੀ ਦਾ ਇੰਨਾ, ਹਿੰਦੂਆਂ ਦੀ ਦਾ ਇੰਨਾ, ਜਿਹੜੇ ਉਸ ਤਰ੍ਹਾਂ ਦੇ ਪੈਂਫਲੇਟ ਪਹਿਲਾਂ ਵੀ ਪੁਰਾਣੀਆਂ ਗੱਲਾਂ ਹੋਈਆਂ ਨੇ। ਕਈ ਭਾਜੀ ਹੈਗੇ ਆ ਇੱਦਾਂ ਦੇ ਗਰੁੱਪ, ਬਹੁਤ ਛੋਟੇ ਆ, ਕਈ ਹੈਗੇ ਗਰੁੱਪ ਜਿਹੜੇ ਇੱਦਾਂ ਕਰ ਰਹੇ ਆ, ਹੈ ਨਾ। ਲਾਈਕ ਆਈ ਸੈਡ ਬਿਫੋਰ, ਸਾਰੇ ਨਹੀਂ, ਯੂ ਨੋ, ਕਈਆਂ ਦੀ ਸੋਚਣੀ ਇਜ਼ ਪ੍ਰੋਪਰ ਪੰਜਾਬੀ ਸਟਾਈਲ ਲਾਈਕ ਅਸ, ਐਂਡ ਦੇ ਸੇਇੰਗ ਇਹ ਗਲਤ ਆ, ਜਿਹੜਾ ਕਰ ਰਿਹਾ ਉਹਨੂੰ ਵੱਢੋ, ਹੈ ਨਾ। ਸੋ there's a very small, I wouldn't even say small, is actually quite a large group of people ਜਿਹੜੇ ਇੱਦਾਂ ਕਰ ਰਹੇ ਆ, but ਕਾਫੀ ਵੱਡਾ। yes, it is quite big, but the thing is ਇਹ ਜਿਹੜੇ ਬੰਦੇ ਕਰ ਰਹੇ ਆ, they are segregated from the rest। ਇਹ ਜਿਹੜੇ ਬਾਕੀ ਦੇ ਆ ਉਹ they separate, ਹੈ ਨਾ, ਇਹ ਇਹਨਾਂ ਤੋਂ ਦੂਰ ਹੀ ਰਹਿੰਦੇ ਆ, ਬਿਕੋਜ਼ ਇਹਨਾਂ ਦੀ ਸੋਚਣੀ ਇਜ਼ ਵੈਰੀ ਡਿਫਰੈਂਟ। ਉਹ ਤਾਂ ਬੰਦਾ ਗੱਲ ਕਰਕੇ ਪਤਾ ਲੱਗ ਜਾਂਦਾ, ਯੂ ਕੈਨ ਟੈਲ ਇਹ ਜਿਹੜੇ ਕਈ ਬੰਦੇ ਆ ਦੇ ਆਰ ਓਵਰਲੀ ਰਿਲੀਜੀਅਸ, ਐਂਡ ਇਹ ਤਾਂ ਨਫ਼ਰਤ ਕਰਦੇ ਬਾਕੀ ਦੀ ਦੁਨੀਆ ਦੇ ਨਾਲ, ਯੂ ਨੋ, ਦੈਟਸ ਕਿਉਂਕਿ ਉਹ ਬਿਲੀਫ ਸਿਸਟਮ ਦਾ ਬਹੁਤ ਫਰਕ ਆ।
ਜਦੋਂ ਹੁਣ ਜਿੱਦਾਂ ਆਪਣੇ ਆ ਬਲੀਫ ਸਿਸਟਮ 'ਚ ਆਪਣੇ ਪਹਿਲੀਆਂ ਚੀਜ਼ਾਂ ਇਹੀ ਦਿਮਾਗ 'ਚ ਪਾਈਆਂ ਜਾਂਦੀਆਂ ਕਿ ਮਾਨਸ ਕੀ ਜ਼ਾਤ ਸਭ ਇੱਕ ਹੈ ਪਹਿਚਾਨ ਉਹ। ਹੁਣ ਜਦੋਂ ਤੁਹਾਡੇ ਉਹ ਦਿਮਾਗ 'ਚ ਫਿਲਾਸਫੀ ਪਾਤੀ ਕਿ ਸਾਰਿਆਂ ਨੂੰ ਇੱਕੋ ਜਿਹਾ ਦੇਖਣਾ ਆ, ਸਾਡਾ ਲਾਈਕ ਬਾਰ ਬਹੁਤ ਹਾਈ ਸੈੱਟ ਹੋ ਜਾਂਦੀ ਆ। ਅਸੀਂ ਕਾਲੇ ਗੋਰੇ 'ਚ ਵੀ ਫਰਕ ਕਰਦੇ ਹਾਂ, ਆਪਣੇ ਇੱਕ ਬ੍ਰੇਨ 'ਚ ਰਹਿੰਦਾ ਕਿ ਯਾਰ ਇਹਨਾਂ ਨੂੰ ਵੀ ਮੈਂ ਇੱਕ ਅੱਖ ਨਾਲ ਦੇਖਣਾ ਹੈ ਨਾ। ਉਹ ਇਹਨਾਂ ਨੂੰ ਹੁਣ ਕਈ ਇਮਾਮਸ ਦੀਆਂ ਤੁਸੀਂ ਵੀਡੀਓਜ਼ ਕਿੰਨੀਆਂ ਦੇਖੀਆਂ ਹੋਣੀਆਂ ਜਿੱਥੇ ਉਹ ਕਹਿੰਦੇ ਨੇ ਕਿ ਜਿਹੜਾ ਮੁਸਲਮਾਨ ਨਹੀਂ ਆ ਉਹ ਕਾਫਿਰ ਆ, ਅਤੇ ਉਹ ਕਾਫਿਰ ਨੂੰ ਜਾਂ ਤਾਂ ਉਹ ਮੁਸਲਮਾਨ ਬਣ ਜਾਏ, ਐਕਸੈਪਟ ਕਰ ਲਏ, ਜਾਂ ਉਹਨੂੰ ਫਿਰ ਉਹਨੂੰ ਜਾਣੀ ਮਾਰਨਾ ਤਾਂ ਉਹ ਕੋਈ ਵੱਡੀ ਗੱਲ ਨਹੀਂ ਹੈਗੀ। ਅਤੇ ਜਦੋਂ ਇਹਦੇ ਜਸਟੀਫਿਕੇਸ਼ਨ ਤੁਹਾਨੂੰ ਬਲੀਫ ਸਿਸਟਮ 'ਚ ਆ ਜਾਂਦੀ ਆ, ਫਿਰ ਉਹ ਕੱਲ੍ਹ ਨੂੰ ਤੁਸੀਂ ਮਾਰ ਚਾਹੇ ਉਹਨੂੰ ਆਪਣੇ ਕੰਮ ਲਈ ਵੀ ਰਹੇ ਹੋ, ਬਟ ਯੂ ਕੈਨ ਜਸਟੀਫਾਈ ਇਟ ਐਟ ਦ ਐਂਡ, ਹੈ ਨਾ। ਕੁੜੀ ਨੂੰ ਕਨਵਰਟ ਕਰਨਾ ਉਹ ਵੀ ਜਸਟੀਫਾਈਡ ਆ। ਹੁਣ ਮੈਨੂੰ ਲੱਗਦਾ ਹੀ ਨਹੀਂ ਕਿ ਸਾਡੇ ਸਿੱਖਾਂ 'ਚ ਸ਼ਾਇਦ 0.001% ਦਾ ਵੀ ਗੋਲ ਨਹੀਂ ਹੋਣਾ ਵੀ ਮੈਂ ਕਿਸੇ ਨੂੰ ਕਨਵਰਟ ਕਰਕੇ ਲੈ ਕੇ ਆਉਣਾ। ਸਾਡੇ ਧਰਮ 'ਚ ਹੈ ਹੀ ਨਹੀਂ ਗਾ, ਕਿਸੇ ਨੂੰ ਜਸਟੀਫਾਈ ਨਹੀਂ ਨਾ ਕੀਤਾ ਉਹ ਚੀਜ਼ ਨੂੰ। It's against our religion to convert anyone into our faith, ਹੈ ਨਾ। We're not allowed to preach, ਅਸੀਂ preach ਕਰ ਹੀ ਨਹੀਂ ਸਕਦੇ। but ਕਈ ਬੰਦੇ they are brought up a little bit different, ਕਈ ਜਿਹੜੇ extremist ਬਣ ਜਾਂਦੇ ਆ, ਉਹਨਾਂ ਦੀ ਸੋਚਣੀ it's like an extremist ਸੋਚਣੀ। ਹੁਣ ਜਦੋਂ ਮੈਂ ਜੇਲ੍ਹ 'ਚ ਸੀ ਪਿਛਲੀ ਵਾਰੀ, there was quite a large group ਉੱਥੇ ਜੇਲ੍ਹ ਦੇ ਵਿੱਚ, very big group, ਤਾਂ ਮੇਨਲੀ ਜਿੱਦਾਂ ਕਾਲੇ ਸੀ who were turned into Islam, ਹੈ ਨਾ। ਐਂਡ ਬਾਕੀ ਜਿੰਨੇ ਵੀ ਪਾਕਿਸਤਾਨੀ ਸੀ ਉੱਥੇ ਉਹ ਮੇਰੇ ਨਾਲ ਸੀ, they were solid, ਪਰ ਜਿਹੜੇ ਨਵੇਂ ਹੋਏ ਸੀ ਕਨਵਰਟ, ਇਹਨਾਂ ਨੂੰ ਆਪਣੇ ਧਰਮ ਬਾਰੇ ਪੂਰਾ ਪਤਾ ਨਹੀਂ ਸੀ। all they knew was what they were being told, bullet points। ਤਾਂ ਉਹ ਇੱਥੇ ਤੱਕ ਗੱਲ ਲੈ ਗਏ ਸੀ ਭਾਈ ਜੇਲ੍ਹ ਦੇ ਵਿੱਚ ਜਦੋਂ ਵੀ ਕਿਸੇ ਨਾਲ ਹੱਥ ਮਿਲਾਉਂਦੇ ਸੀ, ਹੈ ਨਾ, ਜੇ ਉਹ ਕਿਸੇ ਹੋਰ ਧਰਮ ਦਾ ਸੀ, ਇਹਨਾਂ ਨੇ ਗਲਵ ਪਾ ਕੇ ਹੱਥ ਮਿਲਾਉਣਾ, ਵੀ ਕਹਿੰਦੇ ਅਸੀਂ ਤੁਹਾਡਾ ਹੱਥ ਨਹੀਂ ਮਿਲਾ ਸਕਦੇ ਕਰਕੇ ਇਹ ਹਰਾਮ ਹੈ। ਡੂ ਯੂ ਅੰਡਰਸਟੈਂਡ? ਸੋ ਇਹ what it is ਇਹ ਜਿਹੜੀ ਸੋਚਣੀ ਆ, ਇਸ ਐਕਸਟ੍ਰੀਮਿਸਟ ਸੋਚਣੀ, ਇਟਸ ਟੂ ਮੱਚ। ਸੋ ਜਿਹੜੇ ਆਮ ਜਿਹੜੀ ਜਨਤਾ ਆ, they don't believe in that। ਤੁਸੀਂ ਸੋਚਦੇ ਆ ਭਈ ਇਹ ਬੰਦੇ ਇਹਨਾਂ ਦੀ ਇੱਦਾਂ ਸੋਚਣੀ, ਸਾਰੇ ਇੱਦਾਂ ਦੇ ਹੋਣੇ ਆ, but it's not, you know। ਇਹਨਾਂ ਦੀ the rest of the people, their ਸੋਚਣੀ is very different। ਅੱਛਾ, ਪੰਜਾਬੀ ਦੇ ਪੋਡਕਾਸਟ ਵਾਲਿਆਂ 'ਤੇ ਨਾ ਇੱਕ ਇਲਜ਼ਾਮ ਲਾਇਆ ਜਾਂਦਾ ਕਿ ਕੋਈ ਵੀ 150-200 ਦਾ ਮਾਈਕ ਲੈ ਕੇ ਨਾ ਅਤੇ YouTube 'ਤੇ ਲੌਗਇਨ ਕਰਕੇ ਹਰੇਕ ਬੰਦਾ ਪੋਡਕਾਸਟਰ ਬਣ ਜਾਂਦਾ। ਕੋਈ ਕਿਸੇ ਕੋਲ ਟੌਪਿਕ ਨਹੀਂ, ਕੋਈ ਗੱਲ ਦੀ ਡੂੰਘਾਈ ਨਹੀਂ, ਕੋਈ ਸਵਾਲਾਂ ਦੀ ਡੂੰਘਾਈ ਨਹੀਂ, ਕੋਈ ਆਨਸਰਾਂ ਦੀ ਡੂੰਘਾਈ ਨਹੀਂ, ਕੋਈ ਸੀਰੀਅਸਨੈਸ ਨਹੀਂ ਹੈ। ਮੈਂ ਇਸ ਚੀਜ਼ ਨੂੰ ਮੰਨਦਾ ਅਤੇ ਉਸੇ ਚੀਜ਼ ਨੂੰ ਐਡਰੈਸ ਕਰਨ ਦੇ ਲਈ ਅਸੀਂ ਇਹ ਨਵਾਂ ਚੈਨਲ ਸ਼ੁਰੂ ਕੀਤਾ ਜੀ। ਅਸੀਂ ਕੋਸ਼ਿਸ਼ ਕਰਾਂਗੇ ਇਹਦੇ 'ਤੇ ਉਹ ਚੀਜ਼ਾਂ, ਉਹ ਗੱਲਬਾਤ ਲਿਆਂਦੀ ਜਾ ਸਕੇ ਜਿਹਦੇ ਨਾਲ ਪੰਜਾਬੀ ਪੋਡਕਾਸਟਿੰਗ ਦਾ ਜਾਂ ਪੰਜਾਬੀ ਦੇ ਕੰਟੈਂਟ ਦਾ ਜਿਹੜਾ ਮਿਆਰ ਹੈ ਉੱਚਾ ਕੀਤਾ ਜਾ ਸਕੇ। ਅਤੇ ਮੈਂ ਉਮੀਦ ਕਰਦਾ ਕਿ ਜੇ ਤੁਹਾਨੂੰ ਆਹ ਵੀਡੀਓ ਪਸੰਦ ਆਈ ਹੈ ਤਾਂ ਸਾਡੀਆਂ ਹੋਰ ਵੀਡੀਓਜ਼ ਵੀ ਪਸੰਦ ਆਉਣਗੀਆਂ। ਅਤੇ ਮੈਂ ਤੁਹਾਡੇ ਤੋਂ ਇਹ ਆਸ ਕਰਦਾ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਹੋਰਾਂ ਦੇ ਨਾਲ ਸਾਂਝਾ ਕਰੋਗੇ ਅਤੇ ਇਹ ਵੀਡੀਓ ਨੂੰ ਲਾਈਕ ਕਰੋਗੇ, ਅਤੇ ਜੋ ਵੀ ਤੁਹਾਡੇ ਮਨ 'ਚ ਕਿਸੇ ਵੀ ਤਰ੍ਹਾਂ ਦਾ ਵਿਚਾਰ ਆਉਂਦਾ ਹੈ ਸਾਡੇ ਕੰਟੈਂਟ ਦੇ ਪ੍ਰਤੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ। ਪਰ ਪਰਸੈਂਟੇਜ ਜਦੋਂ ਹੁਣ ਆਈ ਟੋਟਲੀ ਅੰਡਰਸਟੈਂਡ ਦੈਟ ਵੀ ਆਪਾਂ ਸਾਰਿਆਂ ਨੂੰ ਬਲੇਮ ਨਹੀਂ ਕਰ ਸਕਦੇ, ਬਟ ਉਹੀ ਹੁੰਦਾ ਨਾ ਕਿ ਜੇ ਹੁਣ ਉਹ ਤੁਹਾਡੇ ਗਰੁੱਪ 'ਚੋਂ ਕੋਈ ਕਰ ਰਿਹਾ ਆ, ਉਹੀ ਬਾਰ-ਬਾਰ ਉਹਨਾਂ ਦੀ ਪਰਸੈਂਟੇਜ, ਹੁਣ ਇੱਥੇ ਮੈਨੂੰ ਲੱਗਦਾ ਮੁਸਲਮਾਨਾਂ ਦੀ ਪਰਸੈਂਟੇਜ ਕਿੰਨੀ 3% ਆ UK ਦੇ ਵਿੱਚ, ਅਤੇ ਜਿਹੜੇ ਕੇਸਿਸ ਆਉਂਦੇ ਨੇ ਉਹਨਾਂ 'ਚ ਪਰਸੈਂਟੇਜ ਬੜੀ ਹਾਈ ਆ ਕੰਪੈਰੇਟਿਵ ਟੂ ਦ ਪਾਪੂਲੇਸ਼ਨ, ਹੈ ਨਾ। ਫਿਰ ਓਬਵੀਅਸਲੀ ਉਹ ਤੁਹਾਡੀ ਸਾਰੀ ਕਮਿਊਨਿਟੀ 'ਤੇ ਹੀ ਉਂਗਲ ਚੱਕ ਹੋਣੀ ਆ। That's what it is। ਜੋ because ਜਿਹੜੇ ਕੇਸਿਸ ਆ ਰਹੇ ਆ, they're mainly from the Muslim community, so obviously ਹੁਣ all the fingers are being pointed, ਹੈ ਨਾ, towards them। ਤਾਂ ਇਹ ਵੀ ਜਿਹੜਾ ਮੁੰਡਾ ਸੀ ਇਹ obviously was Afghani, ਤਾਂ ਇਹ ਅਫਗਾਨੀ ਸੀਗਾ। ਇਹ ਅਫਗਾਨੀ ਸੀ। ਕਿੰਨੀ ਏਜ ਸੀ? ਇਹ 34 ਦਾ ਸੀ। ਓਕੇ। ਤਾਂ what it is like you said, ਉਂਗਲੀ ਦਾ ਪੁਆਇੰਟ ਹੋਣੀ ਆ, it's gonna happen, ਹੈ ਨਾ। ਇਹਦੀ ਜਿਹੜੀ ਸਰਕਲ ਸੀ, they were all the same। ਜਦੋਂ ਸਾਨੂੰ ਪਤਾ ਲੱਗਿਆ is a large group, mixed, ਕਈ ਅਫਗਾਨੀ ਸੀ, ਕਈ ਪਾਕਿਸਤਾਨੀ ਸੀ, ਹੈ ਨਾ, so they were mixed, but ਇਹਨਾਂ ਦੀ ਸੋਚਣੀ was exactly the same। and ਇਹ ਇੱਕ ਦੂਜੇ ਨੂੰ ਕੁੜੀਆਂ ਪਾਸ ਕਰਦੇ ਸੀ, ਨੰਬਰ ਪਾਸ ਕਰਦੇ ਸੀ ਇੱਕ ਦੂਜੇ ਨਾਲ। ਇੱਕ ਨੇ ਕਿਸੇ ਨੂੰ ਕਹਿ ਦੇਣਾ, ਉਹਨੇ ਕਹਿਣਾ ਫਿਰ ਉਸ ਕੁੜੀ ਨੂੰ ਫੋਨ ਕਰਕੇ ਤੂੰ ਇਹਨੂੰ ਇੱਕ ਸਟੋਰੀ ਸੁਣਾ। ਸੋ ਇਹ ਇਕੱਠੇ ਰਲ ਮਿਲ ਕੇ ਉਹ ਕੁੜੀ ਦਾ ਦਿਮਾਗ ਹਿਲਾਉਂਦੇ ਸੀ। ਤਾਂ ਉਸ ਕੁੜੀ ਨੂੰ ਇੰਟਰੋਡਿਊਸ ਕੀਤਾ ਗਿਆ ਸੀ ਇਸ ਸਰਕਲ ਨੂੰ, ਹੈ ਨਾ। ਐਂਡ ਦੇ ਡੂ ਦਿਸ ਆਲ ਦ ਟਾਈਮ। ਕੁੜੀ ਦੀ ਫੈਮਿਲੀ 'ਚ ਕੋਈ ਪ੍ਰੋਬਲਮ ਸੀ ਉਹਦਾ? ਯੈਸ। I can't say. Yeah, that's fine. I mean, if you cannot share that, totally fine. ਤੇ ਕਿੰਨੇ ਟਾਈਮ ਤੋਂ ਉਹ ਗਰੂਮ ਕਰ ਰਿਹਾ ਸੀ ਉਹਨੂੰ? From what I know 2 ਸਾਲ ਸੀ। From what I know ਉਹ 14 ਸਾਲਾਂ ਦੀ ਸੀ ਜਦ ਤੋਂ ਇਹਨੇ ਸ਼ੁਰੂ ਕੀਤਾ ਸੀ। ਐਂਡ ਇਹਨੇ ਪਹਿਲਾਂ ਤੋਂ ਹੀ from what I know, from the information I have is ਜਦੋਂ ਇਹ ਸਕੂਲੋਂ ਆਉਂਦੀ ਹੁੰਦੀ ਸੀ, she used to tell ਮਾਂ ਪਿਓ ਨੂੰ ਭਾਈ ਮੈਂ ਆਫਟਰ ਸਕੂਲ ਕਲਾਸ ਚੱਲੀ ਹਾਂ ਕਿਤੇ, ਆਫਟਰ ਸਕੂਲ ਐਕਟੀਵਿਟੀ, ਤਾਂ ਇਹਨੇ ਉੱਧਰ ਚੱਲ ਜਾਣਾ। You should go and stay there 1 or 2 hours। And ਨਿਆਣੇ obviously the ਮਾਂ ਪਿਓ trusted her,
and then ਉਹ 2-2 ਘੰਟੇ every other day ਕਰਦੀ it started to obviously she started to fall in love with him ਜਦੋਂ ਫਿਰ 16 ਸਾਲ ਦੀ ਹੋ ਗਈ legally she didn't have to stay at home she wanted to go UK 16 ਸਾਲ ਤੋਂ ਬਾਅਦ ਤੁਸੀਂ yes which is wrong because it shouldn't be like that yeah it's too early 18 ਸਾਲ ਤਾਂ ਹੋਣੀ ਚਾਹੀਦੀ at least yes at least but my main concern is that ਜਿਹੜੇ ਇਹ ਬੰਦੇ ਆ ਜਿਨ੍ਹਾਂ ਦੀ ਸੋਚਣੀ ਆ ਵੀ ਤੁਸੀਂ ਬੱਚੀ ਨੂੰ ਟਾਰਗੇਟ ਕਰੋ yeah ਵੀ ਇਹ ਕਿੱਦਾਂ ਦੀ ਸੋਚਣੀ ਆ that was my next question ਮੈਂ ਤੁਹਾਨੂੰ ਉਹੀ ਪੁੱਛਣਾ ਵੀ ਤੁਸੀਂ ਹੁਣ you have been to the jail ਹਨਾ ਤੁਸੀਂ ਗੈਂਗਸਟਰਸ ਵਾਲੀ ਲਾਈਫ ਦੇਖੀ ਹੈ ਤੁਹਾਡੇ ਸਰਕਲ 'ਚ ਉੱਦਾਂ ਦੇ ਨੇ you have seen the power you have seen the drugs arms everything ਹਨਾ ਲੜਾਈਆਂ fights ਹਰ ਇੱਕ ਚੀਜ਼ਾਂ ਤੁਸੀਂ ਦੇਖੀਆਂ ਹੋਈਆਂ ਨੇ ਲਾਈਕ ਜਦੋਂ ਬੰਦੇ ਕੋਲ ਉਸ ਤਰ੍ਹਾਂ ਦੀ ਸਟਰੈਂਥ ਹੁੰਦੀ ਆ when you can just take anybody ਕਿ ਚੱਕ ਲਓ ਕੁੜੀ ਨੂੰ ਜੋ ਮਰਜ਼ੀ ਕਰ ਲਓ ਉਦੋਂ ਵੀ ਤੁਹਾਡੇ ਕਦੀ ਦਿਮਾਗ 'ਚ ਆਈ ਇੱਦਾਂ ਦੀ ਚੀਜ਼ ਕਿ ਕੋਈ ਬੱਚੀ ਨੂੰ ਚੱਕ ਲਓ ਸੋ ਇਹਨਾਂ ਦੇ ਕਿੱਦਾਂ ਆਉਂਦੀ ਆ ਇਹ ਹਾਊ ਡਜ਼ ਇਟ ਕਮ ਮੇਰੀ ਆਪ ਦੀਆਂ ਬੱਚੀਆਂ ਆ yeah ਰਾਈਟ ਐਂਡ ਜਦੋਂ ਵੀ ਇਹ ਪਹਿਲੀ ਗੱਲ ਤਾਂ ਇਹ ਦਿਮਾਗ 'ਚ ਗੱਲ ਤਾਂ ਆਉਣੀ ਚਾਹੀਦੀ ਨਹੀਂ ਭਾਵੇਂ ਨਾ ਵੀ ਹੋਵੇ ਲਾਈਕ ਹਾਊ ਡੂ ਯੂ ਇਵਨ ਗੈਟ ਅਟਰੈਕਟਡ yeah do you understand because ਤੁਸੀਂ ਤੁਹਾਡੇ ਆਪ ਦੇ ਬੱਚੇ ਆ yeah do you know and a lot of these ਬੰਦੇ they have ਬੱਚੇ their own age and you think to yourself like not their own age the same age as these children and like you think ਭਾਈ ਤੁਸੀਂ ਤੁਹਾਡੇ ਦਿਮਾਗ 'ਚ ਗੱਲ ਆਉਂਦੀ ਨਹੀਂ ਪਈ ਸ਼ਾਇਦ ਇਹ ਮੇਰੀ ਬੱਚੇ ਦੀ ਉਮਰ ਦੀ ਆ ਤੇ ਮੇਰੇ ਬੱਚੇ ਦੀ ਉਮਰ ਦੀ ਆ like there must be something ਇਹ ਤੁਸੀਂ ਸੋਚੋ ਬੰਦੇ ਦਾ ਦਿਮਾਗ ਕਿੰਨਾ ਡਿਸਟਰਬ ਹੋਣਾ ਕਿੱਦਾਂ ਦੇ ਬੰਦੇ ਕਿੱਦਾਂ ਦੀ ਗੰਦੀ ਕੁੱਤੀ ਸੋਚ ਆ ਇਹ ਇਸ ਡਰਟੀ ਮੈਨ ਬੰਦੇ shouldn't think like that ਕੱਲ੍ਹ ਨੂੰ ਇਹ ਬੱਚਾ ਕੋਲ ਜਾਊਗੀ ਈਵਨ ਯੰਗ ਬੱਚੇ ਐਂਡ ਇਹ ਐਕਸਟ੍ਰੀਮਿਜ਼ਮ ਆਪਾਂ UK 'ਚ ਗੱਲ ਕਰ ਰਹੇ ਹਾਂ ਜੇ ਆਪਾਂ ਪਾਕਿਸਤਾਨ ਅਫਗਾਨਿਸਤਾਨ ਇਰਾਕ 'ਚ ਗੱਲ ਕਰ ਰਹੇ ਹੁੰਦੇ ਦੈਨ ਦੈਟ ਵੁੱਡ ਬੀਨ ਅ ਡਿਫਰੈਂਟ ਸਟੋਰੀ ਕਿ ਉਹ ਬਈ ਇੱਕ ਪੂਰਾ ਸਰਾਊਂਡਿੰਗ ਹੀ ਉੱਦਾਂ ਦੀ ਆ ਵੀ ਟਾਕਿੰਗ ਅਬਾਊਟ UK ਜਿੱਥੇ ਕਿ ਯਾਰ ਡਿਵੈਲਪਡ ਕੰਟਰੀ ਆ ਵਲਾਇਤ ਨੂੰ ਚੱਲੇ ਆ ਆਪਣੇ ਕਿੰਨੀਆਂ ਪੀੜ੍ਹੀਆਂ ਇੱਥੇ ਨੂੰ ਆਉਂਦੀਆਂ ਰਹੀਆਂ ਇਹੀ ਤਾਂ ਜਦੋਂ ਉਸ ਕੈਮਰਾ ਕਰੂ ਤੋਂ ਆਇਆ ਸੀ ਉੱਥੇ ਐਂਡ ਆਈ ਵਾਸ ਔਨ ਦ ਮੈਗਾਫੋਨ ਤਾਂ ਜਿੰਨੇ ਵੀ ਆਲੇ ਦੁਆਲੇ ਫਲੈਟ ਸੀ what do you call them condos or what do you call them condominium ਉਹਨਾਂ ਨੂੰ ਮੈਂ ਸਾਰਿਆਂ ਨੂੰ I was shouting to them and I was saying out loud to them yes I said how can this be happening in 2026 The police are turning a blind eye to this. The parents have gone to the police many times and nothing is being done about this. Why is this allowed in 2026 in the UK? This is supposed to be one of the greatest countries in the world. Britain is one of the greatest countries in the world. Yeah. Do you understand? ਕਿੰਨਾ ਇਹਨਾਂ ਨੇ ਛੋਟਾ ਜਿਹਾ ਮੁਲਕ ਲੰਡਨ ਦੇ ਕੋਲ ਦੁਨੀਆ ਦੀ ਫਾਈਨੈਂਸ਼ੀਅਲ ਕੈਪੀਟਲ ਰਿਹਾ ਹੁਣ ਤੱਕ everybody knows England like ਲੋਕੀ ਪਤਾ ਨਹੀਂ ਕਿੱਥੋਂ ਆਉਂਦੇ ਆ to want to live here in England ਹੁਣ ਤਾਂ obviously ਭੱਜੀ ਜਾਂਦੇ ਆ right but people this was seen as a gold mine and people wanted to come here because they knew there was freedom of speech you was protected here ਇੱਥੇ government ਤੁਹਾਡਾ ਖਿਆਲ ਰੱਖਦੀ ਕੋਈ ਜਿੱਦਾਂ ਇੰਡੀਆ ਵਾਲਾ ਹਾਲ ਨਹੀਂ ਪਈ ਜਿੱਥੇ ਪੁਲਿਸ ਗਲਤੀ ਨਾਲ ਧੱਕੇ ਨਾਲ ਕੇਸ ਲਾ ਦਿੰਦੇ ਆ and it's none of that and you feel protected ਭਾਈ ਜਿਹੜੀ government ਆ is one of the best governments in the world ਤਾਂ ਤੁਸੀਂ believe ਨਹੀਂ ਕਰਨਾ ਜੇ ਤੁਸੀਂ history check ਕਰੋਗੇ going back even the last 20 years ਇੱਥੇ ਇੱਕ ਏਰੀਆ ਸੀ ਇੱਥੇ ਰੋਚਡੇਲ ਤੁਸੀਂ ਸ਼ਾਇਦ ਸੁਣਿਆ ਹੋਣਾ I don't know ਪਤਾ ਨਹੀਂ ਕਿੰਨੇ ਕੇਸ ਸੀ ਉਸ ਟਾਊਨ ਦੇ ਵਿੱਚ 250 ਤੋਂ ਮੈਨੂੰ ਲੱਗਦਾ ਜ਼ਿਆਦਾ ਸੀ ਰੋਦਰਮ ਵਾਲੇ 'ਚ ਹੁਣ ਦੇਖ ਲਓ ਤੁਸੀਂ 1400 ਕੇਸ ਉਹ ਰਿਪੋਰਟ ਪੜ੍ਹ ਲਓ ਉਹਦੇ 'ਚ ਤੇ ਸਭ ਤੋਂ ਵੱਡੀ ਦ ਬਿਗੇਸਟ ਸ਼ੇਮਫੁਲ ਥਿੰਗ ਇਜ਼ ਕਿ ਉਹਨਾਂ ਦੇ ਤੁਸੀਂ ਨਾਮ ਬਲੈਕ ਆਊਟ ਕਰ ਰਹੇ ਹੋ ਸੋ ਉਹਨਾਂ ਦੇ ਨਾਮ ਨਾ ਬਾਹਰ ਜਾਣ ਲਾਈਕ ਉਹ ਕਿਉਂ ਕੌਣ ਪ੍ਰੋਟੈਕਟ ਕਰ ਰਿਹਾ ਉਹਨਾਂ ਨੂੰ ਪਰ at least ਗੱਲ ਤਾਂ ਕੋਈ ਹੋਣੀ ਚਾਹੀਦੀ I can understand ਭਾਈ ਜੇ ਪੁਲਿਸ ਦੇ ਇਗਨੋਰਿੰਗ ਭਾਈ ਦੇ ਇਗਨੋਰਿੰਗ ਸ਼ਾਇਦ ਉਹਨਾਂ ਨੂੰ ਪੈਸੇ ਮਿਲ ਰਹੇ ਆ ਜਾਂ ਕੋਈ ਹੋਰ ਗੱਲ ਆ nobody knows what's going on ਇਹ ਪੁਲਿਸ ਆਪਣਾ ਕੰਮ ਹੀ ਨਹੀਂ ਕਰ ਰਹੀ do you understand ਜਾਣ ਕੇ evidence was dismissed evidence was hidden ਭਾਈ ਇਹ ਬੱਚੀਆਂ ਆ ਕਿਸੇ ਦੀਆਂ and the thing is ਜਿਹੜੇ ਬੱਚੇ ਉਸ ਏਰੀਆ ਦੇ ਵਿੱਚ ਜਦੋਂ ਇਹਨਾਂ ਨੂੰ ਗਰੂਮ ਕੀਤਾ ਗਿਆ ਸੀ ਉਹ ਗੋਰੇ ਸੀ 90% of ਗੋਰੇ ਸੀ 90% ਗੋਰਿਆਂ ਦੇ ਕੇਸ ਸੀ ਰੋਦਰਮ ਵਾਲੇ ਜਿਹੜਾ so you think to yourself ਭਾਈ ਤੁਸੀਂ ਇਹ ਤੁਹਾਡੇ ਆਪ ਦੀ ਕਮਿਊਨਿਟੀ ਆ ਇਹ ਜਿਹੜੇ ਪੁਲਿਸ ਵਾਲੇ ਆ ਇਹ ਉਹਨਾਂ ਦੀ ਕਮਿਊਨਿਟੀ ਸੀ ਪਰ ਇਹ ਫਿਰ ਵੀ they're turning a blind eye 10 ਸਾਲਾਂ ਦੇ ਵਿੱਚ 11-1200 ਗੋਰੀਆਂ ਗਰੂਮ ਕੀਤੀਆਂ ਗਈਆਂ ਸੀ ਉਸ ਏਰੀਆ 11-1200 ਦੇ ਲਾਗੇ ਸਿਰਫ ਗੋਰੀਆਂ ਸੀਗੀਆਂ ਬਾਕੀ ਹੋਰ ਰਿਲੀਜਨ ਲਾਈਕ ਉਹ ਮੈਂ ਹੈਰਾਨ ਆ ਵੀ ਉਹ ਲੋਕ ਹੁਣ ਚਲੋ ਲੋਕ ਤਾਂ ਬੋਲ ਰਹੇ ਨੇ ਬਟ
ਪੋਲੀਟੀਸ਼ੀਅਨ ਕਿੱਦਾਂ ਉਹ ਚੀਜ਼ ਨਾਲ ਗੈਟ ਅਵੇ ਹੋਈ ਜਾਂਦੇ ਆ, ਪੁਲਿਸ ਸਿਸਟਮ ਹੋਈ ਜਾਂਦਾ ਆ। ਫਿਰ ਜਿਹੜੀ ਰਿਪੋਰਟ ਹੋਈ ਵੀ ਆ ਹੁਣ ਲਾਸਟ ਈਅਰ ਜਦੋਂ ਈਲਨ ਮਸਕ ਨੇ ਕੀਤਾ ਟਵੀਟ ਕੀਤਾ ਆਈ ਗੈਸ, ਉਹਦੇ ਤੋਂ ਬਾਅਦ ਥੋੜ੍ਹੀ ਜਿਹੀ ਐਕਟੀਵਿਟੀ ਹੋਈ ਆ। ਹੁਣ ਵੀ ਜਿਹੜੀ ਰਿਪੋਰਟ ਆ ਮੈਨੂੰ ਲੱਗਦਾ ਨਹੀਂ ਕੁਝ ਹੋ ਰਿਹਾ ਉਹਦੇ ਤੇ ਵੀ। ਨਥਿੰਗ ਹੈਪਨਿੰਗ ਰਾਈਟ। ਜਿਹੜੇ ਆਪਣੇ ਪੋਲੀਟੀਸ਼ੀਅਨ ਉਹ ਕੀ, ਉਹਨਾਂ ਦਾ ਕੀ ਰੋਲ ਆ? ਨਥਿੰਗ, ਕੁਛ ਨਹੀਂ ਕਰ ਰਹੇ। ਨਾ ਉਹ ਤਾਂ ਆਪ ਜਿਹੜਾ ਇੱਥੇ ਲੰਡਨ ਦਾ ਮੇਅਰ ਆ ਉਹ ਤਾਂ ਆਪ ਪੁੱਠੇ ਕੰਮਾਂ 'ਚ ਲੱਗਾ ਆ। ਇੱਥੇ ਦਾ ਜਿਹੜਾ ਪ੍ਰਾਈਮ ਮਿਨਿਸਟਰ ਪਹਿਲਾਂ ਸੀ ਰਿਸ਼ੀ ਸੁਨਕ, ਉਹ ਵੀ ਪੁੱਠੇ ਕੰਮਾਂ ਸੀ, ਬੈਕ ਹੈਂਡਰਸ ਲੈਂਦਾ ਸੀ। ਆਈ ਡੋਨਟ ਵਾਂਟ ਟੂ ਗੋ ਇਨਟੂ ਦੈਟ, ਬਟ ਯੂ ਅੰਡਰਸਟੈਂਡ ਬਹੁਤ ਜਿਹੜੇ ਕੰਮ 'ਚ ਅਸੀਂ ਲੱਗੇ ਆ ਨਾ, ਸਾਡੇ ਕਨੈਕਸ਼ਨ ਉੱਪਰ ਤੇ ਕਰਿਆ ਬੋ, ਸਾਨੂੰ ਸਾਰਾ ਕੁਛ ਪਤਾ। ਯੂ ਅੰਡਰਸਟੈਂਡ ਜਿਹੜੀ ਮੇਰੀ ਪੋਜੀਸ਼ਨ ਆ ਇੱਥੇ ਇਸ ਮੁਲਕ ਦੇ ਵਿੱਚ, ਆਈ ਫਾਈਂਡ ਆਊਟ ਐਵਰੀਥਿੰਗ ਅਬਾਊਟ ਐਵਰੀਬੋਡੀ। ਸੋ ਵੀ ਨੋ ਜੋ ਕੁਛ ਹੋ ਰਿਹਾ, ਐਂਡ ਜੇ ਤੁਹਾਨੂੰ ਪਤਾ ਹੁੰਦਾ ਨਾ, you'd be very shocked. You would have been very, very shocked by ਇਸ ਮੁਲਕ ਦੇ ਵਿੱਚ in 2026 how is this happening? ਇਹ ਗੌਰਮੈਂਟ ਅਲਾਉ ਕਿੱਦਾਂ ਕਰ ਰਹੀ ਹੈ? It's not right. ਕੋਈ ਬੰਦਾ ਇੱਥੇ 30 ਮਾਈਲ ਦੀ ਸਪੀਡ ਆ ਤਾਂ ਇਹ 40 ਤੇ ਚਲਾਉਂਦਾ, 2 ਮਿੰਟਾਂ 'ਚ ਫਾਈਨ ਦੇ ਦਿੰਦੇ ਤੇ 6 ਪੁਆਇੰਟ ਤਾਂ ਬਲੱਡੀ 2000 ਪਾਉਂਡ ਦਾ ਫਾਈਨ ਉਹ ਐਵੇਂ ਆ। ਤਾਂ ਇੱਦਾਂ ਦੇ ਕੰਮ ਹੋ ਰਹੇ ਆ ਦੁਨੀਆ ਦੇ ਵਿੱਚ, ਪੈਂਫਲੇਟ ਵੰਡੇ ਜਾ ਰਹੇ ਆ। 9 ਸਾਲ ਤੋਂ ਇਸ ਬੰਦੇ ਨੇ ਬੱਚਿਆਂ ਦੇ ਨਾਲ ਇੱਦਾਂ ਕੀਤਾ, 9 ਸਾਲਾਂ ਤੋਂ ਇਹ ਕਰ ਰਿਹਾ ਸੀ। ਜਿੰਨੇ ਵੀ ਇਹਦੇ ਇਹ ਰੈਜ਼ੀਡੈਂਟ ਸੀ ਉੱਥੇ ਕੰਡੋਜ਼ ਦੇ ਵਿੱਚ, ਸਾਰਿਆਂ ਨੇ 9 ਸਾਲਾਂ ਤੋਂ ਕਹਿੰਦੇ ਪਹਿਲਾਂ ਅਸੀਂ ਇਹਦੀਆਂ ਕੰਪਲੇਨਾਂ ਕੀਤੀਆਂ ਸੀ ਪੁਲਿਸ ਨੂੰ, ਤਾਂ ਕਹਿੰਦੇ ਹਾਲੇ ਤੱਕ ਕੁਛ ਨਹੀਂ ਕੀਤਾ। ਇਹਦੇ ਛਾਪੇ ਵੀ ਪਏ ਡਰੱਗਸ ਲਈ, ਕਹਿੰਦੇ ਅੱਧੀ ਰਾਤ ਨੂੰ ਪਾਰਟੀਆਂ ਹੋ ਰਹੀਆਂ ਸੀ, 12 ਸਾਲਾਂ ਦੇ ਬੱਚੇ, ਮੁੰਡੇ ਵੀ ਕੁੜੀਆਂ ਵੀ, ਕਹਿੰਦੇ ਇਹ ਮੁੰਡੇ ਲਿਆਉਂਦਾ ਹੁੰਦਾ ਸੀ, ਰਾਤ ਨੂੰ ਚੀਕਾਂ ਸੁਣਦੀਆਂ ਹੁੰਦੀਆਂ ਸੀ। ਗਰੁੱਪ ਇਹਨਾਂ ਦੇ ਆਪ ਦੇ ਜਿਹੜੇ ਮੁੰਡੇ ਆ, ਇਹਦੀ ਜਿਹੜੀ ਆਪ ਦੀ ਸਰਕਲ ਸੀ ਮੁੰਡਿਆਂ ਦੀ, ਸਿਆਣਿਆਂ ਜਿਹੜੇ ਦੇ ਵਰ ਇਨ ਦੇ 30s and 40s ਆ, ਇਹ ਵੀ ਆਉਂਦੇ ਹੁੰਦੇ ਸੀ। ਗਵਾਂਢੀਆਂ ਨੇ ਕਹਿਣਾ ਇੱਕ ਯੰਗ ਮੁੰਡਾ ਇੱਕ ਲਾਸਟ ਟਾਈਮ ਆਇਆ ਸੀ, ਹੀ ਵਾਸ ਅਬਾਊਟ 12 years old, ਉੱਧਰੋਂ 4-5 ਬੰਦੇ ਹੋਰ ਆ ਗਏ। So they were raping those 12 ਸਾਲ ਦੇ ਮੁੰਡਿਆਂ ਨੂੰ ਵੀ ਰੇਪ ਕਰ ਰਹੇ ਨੇ ਉਹ ਬਾਹਰ। ਦੇ ਉਹ ਟੋਕਿੰਗ ਔਨ ਦ ਫੋਨ, ਇੱਕ ਗਵਾਂਢੀ ਕਹਿ ਰਹੀ ਸੀ ਦੇਖੋ ਅਸੀਂ ਸਾਰਾ ਕੁਝ ਸੁਣਿਆ। ਐਂਡ ਤੁਹਾਨੂੰ ਪਤਾ ਅਫਗਾਨਿਸਤਾਨੀਆਂ ਲਈ ਇਹ ਇਟਸ ਅ ਨਾਰਮਲ ਥਿੰਗ, ਕਿਉਂਕਿ ਉੱਥੇ ਬੱਚਾਬਾਜ਼ੀ ਬਹੁਤ ਚੱਲਦੀ ਹੈ। ਇਫ ਯੂ ਗੂਗਲ ਦ ਟਰਮ ਬੱਚਾਬਾਜ਼ੀ, ਦੇ ਡੂ ਇਟ। ਈਵਨ ਪਾਕਿਸਤਾਨ ਦੇ ਵੀ ਜਿਹੜਾ ਈਸਟਰਨ ਰੀਜਨ ਆ ਨਾ, ਉਹਦੇ ਜਿਹੜੇ ਟਰੱਕਾਂ ਵਾਲੇ ਨੇ ਜਾਂ ਗੱਡੀਆਂ ਵਾਲੇ ਨੇ ਜਿਹੜੇ ਲੌਂਗ ਰੂਟ 'ਤੇ ਚੱਲਦੇ ਨੇ, ਉਹ ਕੀ ਕਰਦੇ ਨੇ, ਜਾਂ ਬੱਚਾ ਕਿਡਨੈਪ ਕਰ ਲੈਂਦੇ ਨੇ ਜਾਂ ਬੱਚਾ ਬਾਏ ਕਰ ਲੈਂਦੇ ਨੇ 10-10 ਸਾਲ ਦੇ, 12-12 ਸਾਲ ਦੇ, ਤੇ ਉਹਨਾਂ ਨੂੰ ਉਹ ਸੈਕਸ਼ੂਅਲੀ ਐਕਸਪਲੋਇਟ ਕਰਦੇ ਨੇ ਤੇ ਇਹਦੇ ਨਾਲ ਰੱਖਦੇ ਨੇ। ਭਾਜੀ ਦਿਸ ਗੋਜ਼ ਬੈਕ ਡਾਊਨ ਟੂ ਦ ਸਮੋਲ ਮਾਈਂਡਡ ਪੀਪਲ, ਜਿਹਨਾਂ ਦੀ ਸੋਚਣੀ ਵੱਖਰੀ ਆ। ਉਹ ਜਨਾਨੀਆਂ ਨੂੰ ਬੁਰਕੇ 'ਚ ਰੱਖਦੇ ਨੇ, ਯੈਸ, ਤੇ ਯੂ ਗੋ ਅੰਡਰਸਟੈਂਡ ਬੱਚਿਆਂ ਨੂੰ ਐਕਸਪਲੋਇਟ ਕਰਦੇ ਨੇ। ਸੋ ਇਹ ਸਾਰੀ ਜਿਹੜੀ ਆ ਜਿਹੜੀ ਕਮਿਊਨਿਟੀ ਆ, ਇਹਨਾਂ ਸਾਰਿਆਂ ਦੀ ਸੋਚਣੀ ਇਜ਼ ਨਾਟ ਦ ਸੇਮ। ਸੋ ਨੋ ਆਮ ਨਾਟ, ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਬਟ ਆਮ ਟੈਲਿੰਗ ਯੂ ਕਿ ਅਫਗਾਨਿਸਤਾਨ ਤੇ ਉੱਥੇ ਕੀ ਹੁੰਦਾ ਉਹਨਾਂ। And because of look bro, ਮੈਂ ਆਪ I know myself, ਜਿੱਥੇ ਲੋਕੀ ਕਹਿ ਰਹੇ ਆ ਭਈ ਮੁਸਲਮਾਨਾਂ ਦੀ ਗਲਤੀ ਆ, it's not bro, because ਜਿੰਨੇ ਵੀ ਮੇਰੇ ਫਰੈਂਡ ਆ ਮੁਸਲਮਾਨ ਕਹਿੰਦੇ ਭਈ ਬੰਦੇ ਨੂੰ ਬਾਹਰ ਕੱਢੋ, ਅਸੀਂ ਵੱਢਾਂਗੇ ਇਹਨੂੰ। ਦੇ ਵਿਦ ਅਸ ਜਦੋਂ ਵੀ ਕੋਈ ਗੱਲ ਹੁੰਦੀ ਆ ਸਿੱਖਾਂ ਦੇ ਖਿਲਾਫ, ਇਹ ਸਾਡੇ ਨਾਲ ਖੜੇ ਆ। ਸੋ I can't say, I think ਫਿਰ ਉਹ ਜਿਹੜੇ ਹੁਣ ਇਹ ਕੰਟਰੀਜ਼ ਦੇ ਹੀ, ਜਿੱਦਾਂ ਲੈਟਸ ਸੇ ਮੈਂ ਅਫਗਾਨੀ ਹੋਵਾਂ ਤੇ ਮੇਰਾ ਹੀ ਅਫਗਾਨੀ ਕੋਈ ਬੰਦਾ ਗਲਤ ਕਰ ਰਿਹਾ, ਦੈਨ ਆਈ ਸ਼ੁੱਡ ਬੀ ਦ ਫਸਟ ਵਨ, ਕਿ ਮੈਂ ਪਹਿਲਾਂ ਹੋਵਾਂ, ਸਭ ਤੋਂ ਅੱਗੇ ਮੈਂ ਲੱਗਾ ਕਿ ਯਾਰ ਇਹ ਬੰਦਾ ਗਲਤ ਹੈ, ਇਹਨੂੰ ਫੜੋ। 100%। ਦਿਸ ਇਜ਼ ਵਾਈ I've been trying to say as well, ਭਈ ਜਿਹੜੀ ਪਾਕਿਸਤਾਨੀ ਕਮਿਊਨਿਟੀ ਆ, ਜਿਹੜੀ ਮੁਸਲਿਮ ਕਮਿਊਨਿਟੀ ਆ, they need to come forward and they need to help us, because we know ਭਈ ਇਹ ਸਾਰੀ ਕਮਿਊਨਿਟੀ ਨਹੀਂ ਜਿਹਨਾਂ ਦੀ ਇਹ ਸੋਚਣੀ ਏਦਾਂ ਆ, it's only a few, but ਜਿਹਨਾਂ ਦੀ ਸੋਚਣੀ ਏਦਾਂ ਆ, they need to be clamped down on. And the only people that can help us, is the rest of the community, the rest of the Muslim community. They need to, every time ਕੋਈ ਏਦਾਂ ਦੀ ਗੱਲ ਹੋਵੇ, ਜੇ ਅਸੀਂ ਆਪ ਉਹਨਾਂ ਨੂੰ ਝੱਕ ਦਈਏ ਜਾ ਕੇ, ਜਾਂ ਅਸੀਂ if we go and confront this person, ਉਹ ਗੱਲ ਹੋ ਰਿਹਾ। If we make a phone call and we say to, let's just say Mr. Butt, who's in Birmingham, and he's got 500 ਬੰਦੇ underneath him that are with us, and we said to him, ਭਾਜੀ ਏਦਾਂ ਦੀ ਗੱਲ ਆ, ਇਹ ਕੇਸ ਆ, ਇਸ ਬੰਦੇ ਨੇ ਏਦਾਂ ਕੀਤਾ, can you go and sort this out? They will go there, and if it comes from ਬੰਦੇ in their own community, it has more of an impact. True. You understand? ਜੇ ਅਸੀਂ ਕਰੀਏ, they're gonna think, ਚਾ ਠੀਕ ਹੈ, ਇਹਨਾਂ ਨੇ ਤਾਂ ਗੁੱਸੇ ਹੋਣਾ ਹੀ ਆ ਕਰਕੇ, ਤਾਂ ਇਹਨਾਂ ਦੀ ਆਪ ਦੀ ਕੁੜੀ ਆ, ਦੱਸੇ। If it comes from another ਧਰਮ, or a ਧਰਮ different to what the girl is, then it looks more serious, it is more powerful, it is more effective, and
the work will be done a lot quicker. This is why I've been saying a long time, we need people from the Muslim community to come forward ਕਿਹੜੀ and ਚੀਜ਼ ਦਾ help us. ਤੁਹਾਨੂੰ ਲੱਗਦਾ ਕਿ ਇਹ ਜਿਹੜਾ ਇਹੋ ਜਿਹਾ ਕੰਮ ਕਰਦਾ ਕਿ what drives him, ਕਿਹੜੀ ਚੀਜ਼ ਆ ਉਹਦੇ ਪਿੱਛੇ? If it's not the religion, if it's not the region. Like I said before, I think it's the balle balle. It's a mixture of two things. One is they want the balle balle, they want to feel that they've done something which is higher than anything. Yeah. It gives them a buzz, you know. Nasha hi ho gaya in a way, है ना? And then the other thing is that mental sickness. Is it the belief system in the brain? ਜਿਹੜਾ ਤੁਸੀਂ ਸੋਚ ਰਹੇ ਆ ਭਈ ਜਿਹੜੀ ਬੱਚੀ ਤੁਹਾਨੂੰ ਅਟਰੈਕਟਿਵ ਲੱਗ ਰਹੀ ਆ, ਡੂ ਯੂ ਅੰਡਰਸਟੈਂਡ? ਜੇ ਤੁਸੀਂ 14 ਸਾਲ ਦੀ ਬੱਚੀ ਨੂੰ ਗਰੂਮ ਕਰ ਸਕਦੇ ਆ ਐਂਡ ਯੂ ਅਟਰੈਕਟਿਡ, ਫਿਜ਼ੀਕਲੀ ਅਟਰੈਕਟਿਡ to a 14-year-old, you can be then attracted to a 10-year-old, and an 8-year-old, and a 6-year-old, and a 4-year-old, and a 2-year-old. Where does it stop? But do you think ਜਿਹੜੇ ਫਿਰ ਮੁਸਲਮਾਨ ਬਾਕੀ ਹੈਗੇ ਨੇ, ਜਿਹੜੇ ਕਹਿ ਲਓ ਕਿ ਲਿਬਰਲ ਨੇ, ਥੋੜੇ ਐਡਵਾਂਸ ਸੋਚ ਵਾਲੇ ਨੇ, ਜਾਂ ਆਪਣੇ ਵਰਗੇ ਨੇ ਜਿਹੜੇ, do you think they are ready ਕਿ ਉਹ ਇਦਾਂ ਦੇ ਬੰਦਿਆਂ ਨੂੰ ਰੂਲ ਆਊਟ ਕਰ ਸਕਦੇ ਕਮਿਊਨਿਟੀ ਚੋਂ, ਤੇ ਉਹ ਕਹਿ ਸਕਦੇ ਨੇ ਕਿ ਹਾਂ ਆਹ ਬਿਲੀਫ ਸਿਸਟਮ ਗਲਤ ਆ ਐਂਡ ਵੀ ਸ਼ੁੱਡ ਰਿਮੂਵ ਇਟ? ਡੂ ਯੂ ਥਿੰਕ ਉਹਨਾਂ ਕੋਲ ਹੈ ਉਹ ਮੌਸਕ 'ਚ ਜਾ ਕੇ ਉਸ ਇਮਾਮ ਨੂੰ ਕਹਿ ਸਕਦੇ ਨੇ ਕਿ ਤੂੰ ਆ ਗਲਤ ਪੜ੍ਹਾ ਰਿਹਾ? Stop 100%. I know. Do you think ਉਹ ਕਹਿ ਸਕਦੇ? ਮੇਰੇ ਨਾਲ ਜਿਹੜੇ ਬੰਦੇ ਖੜੇ ਆ, I've got a lot of Pakistani friends and they are all 100% standing with us. Do you think ਉਹ ਜਾ ਕੇ ਕਨਫਰੰਟ ਕਰਦੇ ਨੇ ਆਪਣੇ ਇਮਾਮ ਨੂੰ ਇਦਾਂ ਦੇ ਨੂੰ? ਇਹ ਅਸੀਂ ਹੁਣ we are looking into this. We are going to start a program up where they can go forward. ਤਾਂ ਇਹ ਜਿਹੜੇ community ਦੇ leader ਆ, that they are approached and this is resolved. Because look, ਮੇਰੀ ਸੋਚਣੀ ਇਹ ਆ, yeah, ਮੇਰੇ ਅੱਖਾਂ ਦੇ ਸਾਹਮਣੇ ਸਾਰੇ ਇੱਕੋ ਹੀ ਆ। ਸਾਡੇ ਗੁਰੂ ਨੇ ਵੀ ਇਹੀ ਸਮਝਾਇਆ, ਬਿਲਕੁਲ, we're all one. ਬੇਸ਼ੱਕ whether you're Hindu, Muslim or Sikh, it doesn't matter. We're all one. ਤੁਹਾਡੀ ਧੀ ਸਾਡੀ ਧੀ ਆ। Your sister is my sister. You understand? So we need them to start thinking in the same way. Exactly. ਉੱਦਾਂ ਦਾ most of them are already, but the rest of them, they need to start thinking in the same way. ਉਹਨਾਂ ਨੂੰ ਇਹ ਸੋਚਣਾ ਚਾਹੀਦਾ ਭਈ ਚੱਲ ਠੀਕ ਆ, ਇਹ ਹੋਰ ਧਰਮ ਆ, ਪਰ ਇਹ ਵੀ ਸਾਡੀਆਂ ਧੀਆਂ ਵਾਂਗੀਆਂ। ਐਕਸੈਪਟੈਂਸ ਉਹ ਵਾਲੀ ਐਕਸੈਪਟੈਂਸ ਦੀ ਤਾਂ ਪ੍ਰੋਬਲਮ ਆ ਨਾ, ਉਹ ਜਦੋਂ ਉਹਨਾਂ ਨੂੰ ਪ੍ਰੀਚ ਇਹ ਕਰ ਦਿੰਦੇ, ਜਿੱਦਾਂ ਹੁਣ ਆਪਾਂ ਪਾਕਿਸਤਾਨ ਦੇ ਵੀ ਨਾ ਕਈ ਮੈਂ ਦੇਖਿਆ, ਤੇ ਮੈਂ ਜਿਹੜੇ ਕੋਈ ਨੋਨ ਬੰਦਾ ਹੁੰਦਾ ਉਹਨੂੰ ਕਹਿੰਦਾ, ਯਾਰ ਇਹਨਾਂ ਨੂੰ ਤੁਸੀਂ ਰੋਕਿਆ ਕਰੋ, ਇਹ ਕੀ ਕਰਦੇ ਆ, ਕਿ ਤੁਸੀਂ ਮਹਾਰਾਜਾ ਰਣਜੀਤ ਸਿੰਘ ਨੂੰ ਆਪਣਾ ਰਾਜਾ ਕਿੱਦਾਂ ਮੰਨ ਸਕਦੇ ਹੋ, ਉਹ ਤਾਂ ਕਾਫਿਰ ਸੀ, ਐ ਸੀ, ਵੀ ਦੱਸ ਇਹ ਕੀ ਲੋੜ ਹੈ ਕਹਿਣ ਦੀ। ਐਂਡ ਕਈ ਉਹਨਾਂ ਦੇ ਇਮਾਮ ਉਹਨਾਂ ਨੂੰ ਕਹਿੰਦੇ ਨੇ ਵੀ ਆਈਡੈਂਟੀਫਾਈ ਕਰੋ ਆਪਣੇ ਆਪ ਨੂੰ ਤੁਰਕਾਂ ਦੇ ਨਾਲ, ਔਰੰਗਜ਼ੇਬ ਦੇ ਨਾਲ, ਅਬਦਾਲੀ ਦੇ ਨਾਲ, ਜਿਨ੍ਹਾਂ ਨੇ ਆ ਕੇ ਓਬਵੀਅਸਲੀ ਇਹਨਾਂ ਦੇ ਪੇਰੈਂਟਸ ਨੂੰ ਵੀ ਕੁੱਟਿਆ, ਸਾਡਿਆਂ ਨੂੰ ਵੀ ਕੁੱਟਿਆ, ਰਾਈਟ, ਕਿਉਂਕਿ ਸੇਮ ਹੀ ਜਗ੍ਹਾ ਰਹੇ ਆ, ਸੇਮ ਹੀ ਰੀਜਨ ਦੇ ਉੱਤੇ ਦੇ ਬੰਦੇ ਹੋ ਤੁਸੀਂ, ਰਾਈਟ, ਬਟ ਦੈਟਸ ਫਾਈਨ। ਚਲੋ ਤੁਸੀਂ ਕੁਛ ਹੋਰ ਬਿਲੀਵ ਕਰਦੇ ਹੋ, ਕੁਛ ਹੋਰ ਬਿਲੀਵ ਕਰਦੇ ਆ, ਜਿੱਦਾਂ ਆਪਣੇ ਕਹਿੰਦੇ ਨਾ ਵੀ ਤੁਮਕੋ ਤੁਮਾਰਾ ਖੂਬ, ਹਮੇ ਹਮਾਰਾ ਖੂਬ, ਨਾ ਤਾਂ ਆਪਾਂ ਤੁਹਾਨੂੰ ਡਿਸਟਰਬ ਕਰੀਏ, ਸਗੋਂ ਰਲ ਮਿਲ ਕੇ ਰਹੋ, ਕਲਚਰ ਸੇਮ ਆ, ਬਟ ਇਹ ਚੀਜ਼ਾਂ ਗਲਤ ਨੇ। ਅਤੇ ਜਿਹੜਾ ਇਹਨਾਂ ਚੀਜ਼ਾਂ ਦਾ ਫਿਰ ਸਾਰੇ ਇਮੀਗ੍ਰੈਂਟਸ ਦੇ ਉੱਤੇ ਇੰਪੈਕਟ ਆਉਂਦਾ, ਸਪੈਸ਼ਲੀ ਜਿਹੜੀਆਂ ਰਿਪੋਰਟਸ ਨੇ ਉਹਨਾਂ ਦੇ ਵਿੱਚ, ਇੰਸਟੈਡ ਆਫ ਸੇਇੰਗ ਕਿ ਪਾਕਿਸਤਾਨੀ ਗਰੂਮਿੰਗ ਗੈਂਗ, ਦੇ ਵੁੱਡ ਸਟੇਟ ਕਿ ਏਸ਼ੀਅਨ ਗਰੂਮਿੰਗ ਗੈਂਗਸ, ਹੈ ਨਾ, ਵੀ ਸਾਰੇ ਏਸ਼ੀਅਨਸ ਨੂੰ ਵਿੱਚ ਆ ਜਾਂਦਾ। ਚਲੋ ਦੈਟਸ ਫਾਈਨ। ਉਹ ਤਾਂ ਸਾਰੇ ਇਮੀਗ੍ਰੇਸ਼ਨ ਦੇ ਉੱਤੇ ਜਿਹੜਾ ਇੰਪੈਕਟ ਪੈਂਦਾ ਹੁੰਦਾ, ਇਮੀਗ੍ਰੈਂਟਸ ਦੇ ਖਿਲਾਫ ਇੱਕ ਵੇਵ ਸ਼ੁਰੂ ਹੁੰਦੀ ਆ, ਲਾਈਕ ਟੋਮੀ ਰੋਬਿਨਸਨ, ਲਾਈਕ ਕੀ ਤੁਹਾਡਾ ਕੀ ਓਵਰਆਲ ਕੀ ਉਹਦੇ 'ਤੇ ਵਿਚਾਰ ਆ ਸਾਰੇ ਮੁੱਦੇ 'ਤੇ? ਸਮਾਈਲ ਕੀਤੀ ਆ ਤੁਸੀਂ ਦੇ because there's a lot of ਗੱਲਾਂ that I can't say on camera. That's fine. ਜੋ ਤੁਸੀਂ ਕਹਿ ਸਕਦੇ। Yeah, but all I'm going to say is, look, ਜਿਹੜਾ ਟੋਮੀ ਆ ਨਾ, I think he's a little bit confused. Okay. He's a little bit confused. ਕਈ ਵਾਰੀ ਇੱਧਰ ਹੋ ਜਾਂਦਾ, ਕਈ ਵਾਰੀ ਉੱਧਰ ਹੋ ਜਾਂਦਾ। I think he needs to decide what it is he wants to do. Clarity ਘੱਟ ਤੁਹਾਨੂੰ ਲੱਗਦਾ? ਹਾਂਜੀ, ਘੱਟ ਕਲੈਰਿਟੀ ਆ। Definitely. I mean, he's an educated banda. He's a very educated guy. But I think the way he's going around things is a little bit different. People are using him. ਜਿਹੜੀ community ਆ, ਜਿਹੜੇ ਅਮੀਰ ਬੰਦੇ ਆ, ਇਹ ਜਿਹੜੇ ਪਿੱਛੇ ਦੇ ਬੰਦੇ ਲੱਗੇ ਆ, they're using him. ਹਨਾ? So I just hope that nothing crazy happens, because ਜਿਹੜੇ ਬੰਦੇ ਦੇ ਪਿੱਛੇ ਲੱਗੇ ਆ, they're trying to create a war between communities. I'm not going to say who, hana,
Okay. So all I'm saying is, look, at the end of the day, ਜਿੱਦਾਂ like I said ਸਾਡੇ ਗੁਰੂਆਂ ਨੇ ਸਮਝਾਇਆ, we're all equal, ਹਨਾ, ਤਾਂ ਮੁਸਲਮਾਨ ਵੀ ਸਾਡੇ ਭਰਾ ਆ, ਹਨਾ, ਹਿੰਦੂ ਵੀ ਸਾਡੇ ਭਰਾ ਆ, ਕ੍ਰਿਸਚੀਅਨ ਵੀ ਭਰਾ ਆ ਸਾਡੇ, yeah, but thing is ਇਹਦਾ ਮਤਲਬ ਇਹ ਨਹੀਂ ਭਈ ਸਾਡੀ ਕੁੜੀਆਂ ਜਾ ਕੇ ਉਹਨਾਂ ਦੇ ਨਾਲ they have ਨਾਤੇ and they have ਵਿਆਹ ਬੂ ਦੇ ਚੱਕਰ, you understand, ਉਹ ਕਰਕੇ ਦੇ ਤੀਵੀਆਂ ਉਹਦੇ ਕੁੜੀਆਂ wouldn't come and do the same with us, you understand, so ਅਸੀਂ ਇਹ ਨਹੀਂ ਕਹਿ ਰਹੇ ਭਈ do interfaith marriages, ਤੁਸੀਂ ਆਪਣੀ ਕਮਿਊਨਿਟੀ ਦੇ ਵਿੱਚ ਰਹੋ, ਹਨਾ, but ਅਸੀਂ ਸਾਰੇ ਭਰਾ ਆ, we're all together, ਅਸੀਂ ਇਹਨਾਂ ਦੇ ਨਾਲ ਖੜਨ ਨੂੰ ਤਿਆਰ ਆ, we're ready to do that, and from the circle that I have, they're ready to do the same for us, hana. So all I can say is that just basically ਜਿਹੜੇ ਇਹ ਇਹਨਾਂ ਦੀ ਗੰਦੀ ਸੋਚ ਆ, ਇਹ ਜਿਹੜੀ ਸੋਚ ਨੇ ਕੰਮ ਖਰਾਬ ਕਰ ਦੇਣਾ, it's going to end up causing problems within the community, within the communities, for all of us. Yes, because look, ਬੱਚੀ ਤਾਂ ਬੱਚੀ ਆ, true, ਹਨਾ, and ਜੇ ਤੁਸੀਂ ਆਪਣੇ ਧਰਮ ਦੀ ਬੱਚੀਆਂ ਦੇ ਨਾਲ ਨਹੀਂ ਕਰ ਸਕਦੇ, then why are you targeting Sikhs? ਨਾ ਕੋਈ ਹੋਰ, ਨਾ ਕੋਈ, there's no other ਧਰਮ, it's literally just Sikhs. Why? ਤੁਹਾਡੀ ਕੋਈ ਪੁਰਾਣੀ ਦੁਸ਼ਮਣੀ ਹੈ ਸਾਡੇ ਨਾਲ, ਹਨਾ, ਅਸੀਂ ਜਦੋਂ ਵੀ ਤੁਹਾਡੀ ਵੀ ਗੱਲ ਹੁੰਦੀ ਆ, ਜਦੋਂ ਪਾਕਿਸਤਾਨ ਦੇ ਵਿੱਚ ਪੰਗੇ ਪਏ ਸੀ, ਸਿੰਘ ਖੜੇ ਸੀ ਨਾਲ, we've always stood by them, ਹਨਾ, every time ਜਦੋਂ ਅਫਗਾਨਿਸਤਾਨ ਦੇ ਵਿੱਚ, ਇਰਾਕ ਦੇ ਵਿੱਚ ਇਹ ਗੱਲਾਂ ਹੁੰਦੀਆਂ ਸੀ, ਖਾਲਸਾ ਏਡ ਪਹਿਲਾਂ ਗਿਆ ਉੱਥੇ, you understand, we've always stood with them, but we just had no appreciation. ਅੱਛਾ, ਇੱਥੇ ਇੱਕ ਤਾਂ ਇਹ ਕਮਿਊਨਿਟੀ ਵਾਲਾ ਐਂਗਲ ਹੋ ਗਿਆ ਨਾ, ਇੱਕ ਜਿਹੜਾ ਸਿਸਟਮੈਟਿਕ ਤੌਰ 'ਤੇ ਫੇਲੀਅਰ ਆ, ਸਿਸਟਮ ਦਾ ਫੇਲੀਅਰ ਆ UK ਦੇ। ਹੁਣ ਤੁਸੀਂ ਤਾਂ ਯੂ ਬਰੌਟ ਅਪ ਇਨ ਅ ਸਰਟਨ ਵੇ, ਹੈ ਨਾ, ਤੁਸੀਂ ਚੀਜ਼ਾਂ ਨੂੰ ਯੂ ਕੈਨ ਹੈਂਡਲ ਇਟ। ਹੁਣ ਜੇ ਤੁਹਾਡੀ ਡਾਟਰ ਨੂੰ ਕੋਈ ਦੇਖੂਗਾ ਵੀ, ਆਈ ਨੋ ਯੂ ਵੁੱਡ ਹੈਂਡਲ ਇਟ ਇਨ ਅ ਡਿਫਰੈਂਟ ਵੇ, ਹੈ ਨਾ, ਯੂ ਵੁਡਨਟ ਰਿਲਾਈ ਔਨ ਕਿ ਪੁਲਿਸ ਕੁਛ ਕਰਦੀ, ਠੀਕ ਆ, ਨਹੀਂ ਕਰਦੀ ਦੈਨ ਆਲ ਟੇਕ ਕੇਅਰ ਆਫ ਇਟ, ਹੈ ਨਾ। ਆਲ ਪ੍ਰੋਬਬਲੀ ਡੂ ਦ ਸੇਮ ਜੇ ਮੇਰੀ, ਮੰਨ ਲਓ ਮੇਰੀ ਬੱਚੀ ਨਾਲ ਕੋਈ ਕੁਛ ਕਰੂ ਇੱਦਾਂ ਦਾ। ਜਿਹੜਾ ਹੁਣ ਬੰਦਾ 9 to 5 ਕੰਮ ਕਰਦਾ, somebody who ਜਿਹੜਾ ਸਿਰਫ ਸਿਸਟਮ 'ਤੇ ਰਿਲਾਈ ਕਰ ਰਿਹਾ, ਉਹਨੂੰ ਪਤਾ ਕਿ ਪੁਲਿਸ ਨੂੰ ਫੋਨ ਕਰ ਦੇਣਾ ਮੈਂ ਉਹ ਲਾਈਕ ਵਟ ਇਜ਼ ਅ ਵੇ ਆਊਟ? ਤੁਹਾਨੂੰ ਲੱਗਦਾ ਵੀ ਹੁਣ ਆਹੀ ਇੱਕ ਵੇ ਆਊਟ ਆ, ਪ੍ਰੋਟੈਸਟ ਕਰਨੇ ਹੀ ਪੈਣੇ ਆ ਆਪਾਂ ਨੂੰ, ਸੜਕਾਂ 'ਤੇ ਉਤਰਨਾ ਹੀ ਪੈਣਾ? ਯੈਸ, ਦੇयर ਇਜ਼ ਨੋ ਅਦਰ ਵੇ। ਜਾਂ ਤੁਸੀਂ ਬਜੰਤਰ ਫੇਰੋ, ਪਰ ਜੇ ਤੁਸੀਂ ਕਟਾਪਾ ਫੇਰਿਆ ਉਹਨਾਂ ਦੇ, then there's a chance ਪਈ ਤੁਸੀਂ ਅੰਦਰ ਹੋ ਜਾਣਾ। This country's got the most cameras than any other country in the world. There's no way you can go anywhere. ਕੱਲੇ ਘਰ ਤੇ ਰਿੰਗ ਕੈਮਰਾ ਲੱਗਿਆ, you can't even run down the streets without getting caught on 100 cameras, ਹਨਾ। So the thing is, ਜੇ ਕਰਨਾ ਤਾਂ you can do it in a way ਪਈ ਜਾ ਕੇ ਬੰਦੇ ਦੇ ਛਿੱਤਰ ਮਾਰ ਦੋ, get organized, get organized। ਤੁਸੀਂ 2 ਜਾਣੇ ਵੀ ਚਲ ਗਏ, 100 ਜਾਣੇ ਵੀ ਚਲ ਗਏ, ਛਿੱਤਰ ਫੇਰੋ। ਉਹਨੇ ਤਾਂ ਇਹੀ ਸੋਚਣਾ ਪਈ ਚੱਲ ਠੀਕ ਆ, ਕੁੱਟ ਕਾਲੀ ਦੱਸੇ, ਹਨਾ। ਪਰ when you make the situation so big and you make it an international case or a national case, ਇਸ ਬੰਦੇ ਨੂੰ ਉਦੋਂ ਪਤਾ ਲੱਗਣਾ ਪਈ ਮੈਂ ਤਾਂ ਕੱਲ੍ਹ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਹੈ ਉਹ ਹੋਣਾ। You understand? There's a lot of power now in media, ਵੀ ਜੇ ਕੰਮ ਕਰਨਾ ਤਰੀਕੇ ਸਹੀ ਹੈਗੇ ਆ, ਇਹ ਅਸੀਂ ਰੋਕ ਸਕਦੇ ਹਾਂ, we can do this। ਪਰ ਸਾਨੂੰ ਚਾਹੀਦੀ ਆ ਪਾਕਿਸਤਾਨੀ ਕਮਿਊਨਿਟੀ, ਮੁਸਲਿਮ ਕਮਿਊਨਿਟੀ ਦੀ ਹੈਲਪ। we need this, it needs to stop, ਹੈ ਨਾ। ਤਾਂ ਜਿਹੜੀ ਬਾਕੀ ਦੀ ਵੀ ਕਮਿਊਨਿਟੀਆਂ ਆ ਜਿਹੜੀਆਂ ਚੁੱਪ ਬੈਠੀਆਂ ਆ ਕਰਕੇ ਉਹਨਾਂ ਦੇ ਨਾਲ ਨਹੀਂ ਹੋ ਰਿਹਾ, ਸੋ ਉਹ they think ਚੱਲ ਠੀਕ ਆ, ਕੋਈ ਨਾ, ਸਾਰਿਆਂ ਨਾਲ ਹੀ ਹੋ ਰਿਹਾ। it's happening। ਹਿੰਦੂ ਕਮਿਊਨਿਟੀ, ਹਿੰਦੂਆਂ ਨਾਲ ਵੀ ਹੋ ਰਿਹਾ, ਗੋਰਿਆਂ ਨਾਲ ਵੀ ਹੋ ਰਿਹਾ, ਸਾਰਿਆਂ ਨਾਲ ਹੋ ਰਿਹਾ। but nobody's talking about it because they thinking ਚੱਲ ਠੀਕ ਆ, ਗੋਰੇ ਗੱਲ ਨਿਕਲ ਗਈ, ਗੋਰੇ ਦਾ ਕਰ ਰਹੇ ਗੱਲ, I think। ਗੋਰੇ ਦੇ ਓਪਨ ਆ, ਦੇ ਵੈਸਟਰਨਾਈਜ਼ਡ। ਹੁਣ ਤੁਸੀਂ ਦੇਖੋ, ਸਾਨੂੰ 1997 ਤੋਂ ਅਸੀਂ ਇਹ ਕਰ ਰਹੇ ਹਾਂ ਕੇਸਿਸ, we're doing anything between 5 or 6 to up to 10 a month, ਹਾਲੇ ਤੱਕ ਇਹ ਪਹਿਲਾ ਕੇਸ ਹੈ ਜਿਹੜਾ ਅਸੀਂ ਸੋਸ਼ਲ ਮੀਡੀਆ ਤੇ ਲਿਆਂਦਾ। ਤੁਸੀਂ ਆਪੇ ਹੀ ਸੋਚੋ, that's 0.11 bloody 00 whatever bloody percentage, ਤੁਸੀਂ ਆਪੇ ਹਿਸਾਬ ਲਾ ਲਓ। That's how much like we're doing and how many people the community is not willing to bring this out public ਦੇ ਵਿੱਚ ਲਿਆਉਣਾ ਨਹੀਂ ਚਾਹੁੰਦੇ। ਗੁਰਦੁਆਰੇ ਨੇ ਜਿਹੜੇ ਆਪਣੇ ਆਰਗੇਨਾਈਜੇਸ਼ਨਸ ਨੇ, ਜਿੰਨੇ ਇੱਥੇ ਟਰਸਟ ਬਣੇ ਹੋਏ ਨੇ, ਨਾਨ ਪ੍ਰੋਫਿਟ ਆਰਗੇਨਾਈਜੇਸ਼ਨਸ ਬਣੀਆਂ ਹੋਈਆਂ ਨੇ, ਕਿੰਨੇ ਤਰ੍ਹਾਂ ਦੀਆਂ ਏਡਸ ਨੇ, ਕਿੰਨੇ ਤਰ੍ਹਾਂ ਦੇ ਜਥੇ ਨੇ, ਕਿੰਨੇ ਤਰ੍ਹਾਂ ਦੀਆਂ ਮਿਸਲਾਂ ਨੇ, ਜਿਹੜੀਆਂ ਆਰਗੇਨਾਈਜੇਸ਼ਨ UK ਦੇ ਵਿੱਚ ਹੀ ਨੇ, I think there are like thousands। ਤੇ ਉਹਨਾਂ ਵੱਲੋਂ ਵੀ ਕੋਈ ਹੈਲਪ, ਕੋਈ ਗੁਰਦੁਆਰੇ ਦੀਆਂ ਕਮੇਟੀਆਂ ਵੱਲੋਂ ਹੈਲਪ? ਜਿੰਨੇ ਵੀ ਕਰ ਰਹੇ ਆ ਸਾਡੇ ਜਿਹੜੇ ਗਰੁੱਪ ਆ, they're all independent groups। Okay, ਸਾਡੀ ਕੋਈ ਫੰਡਿੰਗ ਨਹੀਂ from no ਗੁਰਦੁਆਰੇ or anything। ਜਿਹੜੇ ਗੁਰਦੁਆਰੇ ਆ ਤੁਹਾਡੇ ਹਰ ਮਤਲਬ ਦਾ 1-2 ਮੀਲ ਤੇ ਗੁਰਦੁਆਰਾ ਹੈ ਜਿਹੜੇ ਆਪਣੇ ਇੱਥੇ bro, ਇੱਥੇ ਸਾਊਥ ਹਾਲ ਦੇ ਵਿੱਚ there's 26।
ਹੁਣ ਤਾਂ ਜ਼ਿਆਦਾ ਹੀ ਹੋ ਗਏ ਉਹਨੇ ਮੇਬੀ ਉਹ 26 ਗੁਰਦੁਆਰੇ ਕੋਈ ਇਹ ਤੇ ਇਨੀਸ਼ੀਏਟਿਵ ਨਹੀਂ ਲੈ ਰਿਹਾ। ਨੋ ਨੋਟ ਵਨ ਥਿੰਗ, ਅਸੀਂ ਰੋਜ਼ ਇਹਨਾਂ ਨੂੰ ਕਹੀਦਾ ਜਿਮ ਖੋਲੋ, ਓਪਨ ਅ ਜਿਮ, ਯੂਥ ਲਈ ਕੁਛ ਬਣਾਓ, ਕਲਾਸਿਸ ਸ਼ੁਰੂ ਕਰੋ, MMA, ਬਾਕਸਿੰਗ, ਮੁਆਈ ਥਾਈ, ਬਿਲਕੁਲ ਯੂਥ ਜਿਹੜੇ ਇਕੱਠੇ ਹੋਣ, ਕੁੜੀਆਂ ਦੀਆਂ ਜਿਮ ਕਲਾਸਿਸ ਸ਼ੁਰੂ ਕਰੋ, ਫੁੱਟਬਾਲ ਫॉर ਗਰਲਸ, ਨੈਟਬਾਲ, ਬਾਸਕਟਬਾਲ, give the ਨਿਆਣੇ something to do, ਹਨਾ, ਨਸ਼ਿਆਂ ਤੋਂ ਦੂਰ ਰਹਿਣ। they don't want to do that. ਇੰਸਟੈਡ ਜਿਹੜੇ ਪੈਸੇ ਅਸੀਂ ਦਾਨ ਕਰ ਰਹੇ ਹਾਂ ਗੁਰਦੁਆਰਿਆਂ ਦੇ ਵਿੱਚ, ਉਹੀ ਪੈਸੇ ਇਹ ਲਾ ਰਹੇ ਆ ਕਚਹਿਰੀਆਂ ਤੇ ਆ ਕੇ ਇੱਕ ਦੂਜੇ ਦੇ ਕੇਸਾਂ ਤੇ, ਜਾਂ ਇਹ ਪ੍ਰੋਪਰਟੀਆਂ ਬਾਏ ਕਰ ਰਹੇ ਆ, ਦੇ ਬਾਇੰਗ ਪ੍ਰੋਪਰਟੀਜ਼ ਔਨ देयर ਓਨ ਨੇਮਸ, ਹਨਾ। ਇਟਸ ਰਿਡਿਕੂਲਸ। ਇੱਕ ਜਿਹੜੀ ਆਮ ਨੋਟ ਗੋਇੰ ਟੂ ਮੈਂਸ਼ਨ ਦ ਕਮਿਟੀਜ਼ ਨੇਮ, ਗੁਰਦੁਆਰਿਆਂ ਦਾ ਪੈਸਾ ਲੈ ਕੇ ਦੇ ਵੈਂਟ ਐਂਡ ਬ੍ਰੌਟ ਅ ਹਿਊਜ ਪਲਾਟ ਬਿਕੋਜ਼ ਇਹਨਾਂ ਕੋਲ ਆਪ ਦੀ ਫੰਡਿੰਗ ਨਹੀਂ ਸੀ। ਉਹੀ ਜਿਹੜਾ ਪਲਾਟ ਇਹਨਾਂ ਨੇ ਜਾ ਕੇ 11 ਮਿਲੀਅਨ ਦਾ ਵੇਚਿਆ, 4 ਮਿਲੀਅਨ ਪਾਉਂਡ ਲਿਆ ਗੁਰਦੁਆਰੇ ਤੋਂ, 11 ਮਿਲੀਅਨ ਦਾ ਵੇਚਿਆ, ਉਹੀ 2 ਸਾਲਾਂ ਬਾਅਦ 4 ਮਿਲੀਅਨ ਮੋੜਤਾ ਗੁਰਦੁਆਰੇ ਨੂੰ, ਬਾਕੀ ਦਾ ਇਹਨਾਂ ਨੇ 7 ਮਿਲੀਅਨ ਜੇਬ 'ਚ ਰੱਖ ਲਿਆ। ਦੇ ਯੂਜ਼ਿੰਗ ਦ ਗੁਰਦੁਆਰਾ ਮਨੀ ਟੂ ਮੇਕ ਮਨੀ। ਦਿਸ ਇਜ਼ ਵਾਟ ਦੇ ਡੂਇੰਗ, ਬਟ ਦੇ ਡੋਂਟ ਵਾਂਟ ਟੂ ਆਸਕ, ਪੁੱਛਣਾ ਨਹੀਂ ਚਾਹੁੰਦੇ ਜਿਹੜੀ ਯੂਥ ਆ, ਦੇ ਡੋਂਟ ਵਾਂਟ ਟੂ ਡੂ ਨਥਿੰਗ ਬ੍ਰੋ। ਮੈਂ ਇਹਨਾਂ ਨੂੰ ਇਹ ਵੀ ਕਿਹਾ ਤੁਸੀਂ ਜਗ੍ਹਾ ਸਾਨੂੰ ਦਿਓ, ਜਗ੍ਹਾ ਦਿਓ, ਜਿਹੜਾ ਭਾਰ ਪੂਰਿਆ, ਜਿਹੜਾ ਜਿੰਨੀ ਵੀ ਮਸ਼ੀਨਰੀ ਅਸੀਂ ਆਪੇ ਕਰਾਂਗੇ। ਅਸੀਂ ਕੀਤਾ ਵੀ ਸੀ ਪਿਛਲੀ ਵਾਰੀ, ਇਹਨਾਂ ਨੇ ਜਗ੍ਹਾ ਦਿੱਤੀ, ਮਸ਼ੀਨਾਂ ਨਾਲ ਅਸੀਂ ਭਰ ਦਿੱਤਾ, ਵੀ ਆਰ ਰੈਡੀ ਟੂ ਓਪਨ। ਬਾਅਦ ਦੇ ਵਿੱਚ ਝੂਠ ਬੋਲਣ ਲੱਗ ਪਏ, ਕਾਉਂਸਲ ਨੇ ਕੰਪਲੇਂਟ ਕਰਤੀ, ਅਸੀਂ ਖੋਲ ਨਹੀਂ ਸਕਦੇ। ਜਦੋਂ ਕਾਉਂਸਲ ਨੂੰ ਮੈਂ ਫੋਨ ਕੀਤਾ, ਕਹਿੰਦੇ ਭਾਈ ਕਿਸੇ ਨੇ ਕੰਪਲੇਂਟ ਕੀਤੀ ਨਹੀਂ। ਜਦੋਂ ਫਿਰ ਮੈਂ ਉਹਨਾਂ ਨੂੰ ਪੁੱਛਿਆ, ਕਹਿੰਦੇ ਉਹ ਨਹੀਂ ਭਾਜੀ ਨਹੀਂ। ਮੈਂ ਗਾਲ ਤਾਂ ਮੈਂ ਹੁਣ ਕੱਢਣਾ ਚਾਹੁੰਦਾ, ਰੀਫਾਰਮ ਕਰਨਾ ਪੈਣਾ ਗੁਰਦੁਆਰਿਆਂ ਦੇ ਵਿੱਚ, ਕਿਉਂਕਿ ਮੇਰੀ ਨਾ ਭਾਈ ਹਰਪਾਲ ਸਿੰਘ ਹੋਣਾ ਨਾਲ ਗੱਲ ਹੋਈ ਸੀਗੀ ਆਪਣੇ ਫਤਿਹਗੜ੍ਹ ਸਾਹਿਬ ਵਾਲੇ, ਅਤੇ ਉਹਨਾਂ ਨੇ ਉਹ ਇਹ ਦੱਸਿਆ ਸੀ ਵੀ ਜਿਹੜੀ ਗੁਰਦੁਆਰੇ ਦੀ ਡੈਫੀਨੇਸ਼ਨ ਹੈ, ਜਿੱਥੇ ਨਿਸ਼ਾਨ ਸਾਹਿਬ ਲੱਗਦਾ, ਉਹ ਸਾਡੇ ਲਈ ਇੱਕ ਸਟੇਟ ਆ। ਉਹ ਨਿਸ਼ਾਨ ਸਾਹਿਬ ਹਰੇਕ ਨੂੰ ਹੈਲਪ ਚਾਹੀਦੀ ਆ, ਕਿਸੇ ਨੂੰ ਦਵਾਈ ਚਾਹੀਦੀ ਆ, ਕਿਸੇ ਨੂੰ ਫੂਡ ਚਾਹੀਦਾ, ਕਿਸੇ ਨੂੰ ਸ਼ੈਲਟਰ ਚਾਹੀਦਾ, ਕਿਸੇ ਨੂੰ ਐਜੂਕੇਸ਼ਨ ਚਾਹੀਦੀ ਆ, ਕਿਸੇ ਨੂੰ ਵਰਕਆਊਟ ਕਰਨਾ, ਜਿਮਨੇਜ਼ੀਅਮ ਉੱਥੇ ਅੰਦਰ ਹੋਣ, ਤੁਹਾਡੇ ਸਪੋਰਟਸ ਗਰਾਊਂਡ। ਦੈਟਸ ਅ ਪੁਆਇੰਟ ਆਫ ਸਪੋਰਟ। ਹਾਂ, ਉਹ ਦੂਰੋਂ ਤੁਸੀਂ ਦੇਖੋ ਨਿਸ਼ਾਨ ਸਾਹਿਬ, ਯੂ ਨੋ ਉੱਥੇ ਜਾ ਕੇ ਤੁਹਾਨੂੰ ਹੈਲਪ ਮਿਲਣੀ ਆ, ਐਨੀ ਹੈਲਪ ਦੈਟ ਯੂ ਵਾਂਟ। ਹੁਣ ਇੱਥੇ ਸਾਊਥ ਹਾਲ ਲਾਈਕ ਇਟਸ ਅ ਸਮਾਲ ਸਿਟੀ, ਜਾਣੀ ਜੇ ਮੈਂ ਕੰਪੇਅਰ ਕਰਾਂ ਇਹਨੂੰ ਵੱਡੇ ਲੈਟਸ ਸੇ ਲੰਡਨ ਜਾਂ ਹੋਰ, ਹੈ ਨਾ, ਇੱਥੇ 26 ਗੁਰਦੁਆਰੇ ਨੇ। 26 ਦੀ ਜਗ੍ਹਾ ਮੈਨੂੰ ਲੱਗਦਾ ਜੇ 6 ਹੁੰਦੇ ਵੈਲ ਡਿਵੈਲਪਡ ਵੱਡੇ ਲਾਟ, ਜਾਣੀ ਜਿਹਦੇ 'ਚ ਹਰ ਫੈਸਿਲਿਟੀ ਹੁੰਦੀ ਸਾਡੇ ਬੱਚਿਆਂ ਨੂੰ ਐਜੂਕੇਸ਼ਨ ਲਈ, ਇੱਦਾਂ ਦੀ ਅਵੇਅਰਨੈਸ ਲਈ, ਕੁੜੀਆਂ ਨੂੰ ਜਿਹਨਾਂ ਨੂੰ ਕੋਈ ਸਾਂਭ ਨਹੀਂ ਰਿਹਾ ਉਹਨਾਂ ਦੀ ਸਪੋਰਟ ਲਈ। ਦੇयर इज ਨਥਿੰਗ, ਬਸ ਉਹ ਮੱਥਾ ਟੇਕੋ, ਪੈਸੇ ਚੜਾਓ ਤੇ ਇਹਨਾਂ ਦੀਆਂ ਜੇਬਾਂ ਭਰੋ, ਦੈਟਸ ਆਲ ਇਟ ਇਜ਼। ਇਹ ਆਪਣੇ ਆਪ ਨੂੰ ਜਿੱਦਾਂ ਦੇ ਵਾਂਟ ਟੂ ਥਿੰਕ ਦੇ ਰਾਜੇ, ਬੱਲੇ ਬੱਲੇ ਇਹਨਾਂ ਦੀ ਹੋਵੇ ਗੋਰਿਆਂ ਦੇ ਸਾਹਮਣੇ, ਪਰ ਅਸੀਂ ਗੁਰਦੁਆਰੇ ਦੇ ਪ੍ਰਧਾਨ ਆ, ਸਾਡੀ ਬੱਲੇ ਬੱਲੇ ਆ, ਕੋਈ ਨਹੀਂ ਪੁੱਛਦਾ ਇੱਥੇ। ਤੁਹਾਨੂੰ ਲੱਗਦਾ ਜਿਹੜੇ ਇੱਥੇ ਦੇ ਜੰਮੇ ਪਲੇ ਨੇ ਉਹਨਾਂ ਨੂੰ ਟੇਕ ਓਵਰ ਕਰਨ ਦੀ ਲੋੜ ਆ? ਵੀ ਟਰਾਈਡ ਆ ਪਿਛਲੀ ਵਾਰੀ ਵੋਟਾਂ ਹੋਈਆਂ ਸੀ, ਦ ਯੰਗ ਯੂਥ ਦੇ ਸਟੂਡ ਅਪ, ਪਰ ਜਿਹੜੀ ਦੂਜੀ ਪਾਰਟੀ ਸੀ ਉਹਨਾਂ ਨੇ ਜਿੱਥੇ ਵੀ ਬੰਦੇ ਮਿਲੇ ਫੈਕਟਰੀਆਂ ਦੇ ਵਿੱਚ, ਉਹਨਾਂ ਨੂੰ ਪੈਸੇ ਦੇ ਕੇ ਵੋਟਾਂ ਕਰਾ ਲਈਆਂ। ਜਿਹੜੇ ਅੱਜ ਕੱਲ੍ਹ ਦੇ ਯੰਗ ਮੁੰਡੇ ਉਹ ਵੋਟਾਂ ਕਰਨਾ ਨਹੀਂ ਚਾਹੁੰਦੇ, ਛੱਡੋ ਪਰੇ, ਅਸੀਂ ਕਰਪਸ਼ਨ ਦੇਸੀ ਬੰਦੇ ਆ, ਦੇ ਲਾਈਏ, ਨੋ ਪ੍ਰੋਬਲਮ, ਅਸੀਂ ਕਰਾਂਗੇ ਵੋਟ, ਨੋ ਪ੍ਰੋਬਲਮ, ਤੁਸੀਂ ਸਾਨੂੰ 100 ਪਾਉਂਡ ਦੇਣਾ, ਨੋ ਪ੍ਰੋਬਲਮ, ਯੂ ਨੋ। ਦੇ ਵਿਲ ਅਪਰੋਚ ਵਨ ਬੰਦਾ ਇਨ ਅ ਫੈਕਟਰੀ, ਜਿਹੜਾ ਬੌਸ ਆ, ਉਹ ਉਹਨਾਂ ਦਾ ਯਾਰ ਹੋਣਾ, ਦੇ ਕੈਨ ਸੇ ਭਾਜੀ ਤੁਹਾਡੇ ਕੋਲ 20 ਬੰਦੇ ਕੰਮ ਕਰਦੇ ਆ ਲਓ 2000 ਪਾਉਂਡ, ਸਾਰਿਆਂ ਨੂੰ 100 ਪਾਉਂਡ ਦਿਓ, ਉਹਨਾਂ ਕੋਲ ਵੋਟ ਆਣ ਕਰ। ਉਸ ਬੌਸ ਨੇ ਕਹਿਣਾ ਵੀ ਮੁੰਡਿਓ ਹੋ ਜਾਓ ਤਿਆਰ, ਸੰਡੇ ਅਸੀਂ ਜਾਣਾ ਵੋਟਾਂ ਕਰਨ, ਨੋ ਪ੍ਰੋਬਲਮ। ਇੱਦਾਂ ਦੇ ਬੰਦੇ ਦੇਵ ਗੋਟ ਟੂਗੇਦਰ, ਦਿਸ ਇਜ਼ ਵਾਟ ਦੇ ਡੂ। ਹਾਊ ਡੂ ਯੂ, ਤੁਹਾਡੀ ਪੰਜਾਬੀ ਕਿੱਦਾਂ ਵਧੀਆ? ਤੁਸੀਂ ਇੱਥੇ ਜੰਮੇ ਹੋ ਨਾ? ਮੈਂ ਇੱਥੇ ਦਾ ਜੰਮਿਆ ਪਲਿਆ, ਇਹ ਮੇਰੀ ਇੰਨੀ ਨਹੀਂ ਚੰਗੀ ਪੰਜਾਬੀ ਨਹੀਂ, ਸਟਿਲ ਤੁਸੀਂ ਵਧੀਆ ਬੋਲਦੇ ਹੋ ਪੰਜਾਬੀ। ਕਿੱਦਾਂ, ਕਿੱਥੋਂ ਸਿੱਖੀ, ਕੀ ਸਿਸਟਮ? ਜਸਟ ਫਰੈਂਡਸ। ਕਿਉਂਕਿ ਤੁਸੀਂ ਕਿਹੜੇ ਫਸਟ ਜਨਰੇਸ਼ਨ ਹੋ ਕਿ ਸੈਕੰਡ ਜਨਰੇਸ਼ਨ? ਆਈ ਐਮ ਤੁਹਾਡੇ ਪਹਿਲਾਂ ਫਾਦਰ ਸਾਹਿਬ ਆਏ ਇੱਥੇ? ਪਹਿਲਾਂ ਮੇਰੇ ਫਾਦਰ ਆਏ ਸੀ, ਤਾਂ then my mum came when she was young, when she was 11. My father ਉਹ ਆਇਆ ਸੀ ਜਦੋਂ I think ਉਹ 20 ਸਾਲਾਂ ਦਾ ਸੀ, and then me my siblings were born. ਤੁਸੀਂ ਇੱਥੇ ਜੰਮੇ ਪਲੇ ਹੋ? ਫਿਰ ਇੱਥੇ ਬੜੇ ਪੜ੍ਹਾਈ ਵਗੈਰਾ ਪੰਜਾਬੀ ਫਿਰ ਕਿਵੇਂ ਸਿੱਖੀ? ਬਸ ਬੋਲ ਕੇ ਆਲੇ ਦੁਆਲੇ, ਕਿ ਕੋਈ ਐਜੂਕੇਸ਼ਨ? ਮਮ ਡੈਡ ਹੋਣੀ ਹੈ ਨਾ, my mom and dad were my best friends, you know। ਤਾਂ ਇਹਨਾਂ ਨੇ ਕੰਮ ਵੀ ਕੀਤਾ, ਮਮ 4 ਜੋਬਾਂ ਕਰਦੀ ਹੁੰਦੀ ਸੀ, you know, dad used to work in a foundry। ਇਹ ਜਿਹੜਾ ਇੱਧਰ ਦੂਜੀ ਤੁਹਾਡੀ ਲਾਈਫ ਆ ਜਿਹੜੀ ਗੈਂਗਸਟਰ ਟਾਈਪ ਚੀਜ਼ਾਂ ਚੱਲੀਆਂ ਸਾਰੀਆਂ, ਉਹ ਕਿਵੇਂ ਫਿਰ, ਹਾਊ ਡਿਡ ਯੂ ਗੈਟ ਇਨਟੂ ਦੈਟ? ਭਾਜੀ that was a very hard choice that I made when I was young। ਮੈਂ 15 ਸਾਲਾਂ ਦਾ ਸੀ when I went into the life of crime। ਤਾਂ ਉਦੋਂ when you're young ਤੁਸੀਂ ਤੁਹਾਡੀ ਥਿੰਕਿੰਗ ਡਿਫਰੈਂਟ ਹੁੰਦੀ ਸੀ,
you know, when you're young ਥੋੜੀ thinking different ਹੁੰਦੀ ਹੈ, it's always it's normal when you're young, ਗਰਮ ਖੂਨ ਹੁੰਦਾ, it's hot, you don't think, ਹੈ ਨਾ। ਤਾਂ ਉਦੋਂ ਜਦੋਂ when we used to do things, ਪੁੱਠੇ ਕੰਮ ਕਰਨੇ, ਸਾਨੂੰ ਇਹ ਨਹੀਂ ਸੀ ਪਈ ਉਹਦਾ ਰੀਪਰਕਸ਼ਨ ਕੀ ਹੋਣਾ, ਭਈ ਜੇ ਮੈਂ ਕਿਸੇ ਦੇ ਨਾਈਫ ਮਾਰਿਆ ਜਾਂ ਮੈਂ ਕਿਸੇ ਨੂੰ ਵੱਢ ਦਿੱਤਾ ਤਾਂ ਉਹਦਾ ਨਤੀਜਾ ਕੀ ਹੋਣਾ। we never thought that, ਇਹ ਨਹੀਂ ਕਦੇ ਸੋਚਿਆ ਪਈ ਬਾਅਦ 'ਚ ਮੇਰੀ ਲਾਈਫ ਨੂੰ ਖਤਰਾ ਆ, nothing, ਮੇਰੇ ਗੋਲੀਆਂ ਵੱਜੀਆਂ, ਨਾਈਫ ਵੱਜਿਆ, I'm still here, do you understand? But ਮੈਂ ਕਦੇ ਵੀ I've never been afraid, never, ਮੈਂ ਰੱਬ ਕੋਲੋਂ ਡਰਦਾ, is the only person, I'm never afraid of anybody, bro। ਤੂੰ ਮੇਰੇ ਸਾਹਮਣੇ 100 ਬੰਦਾ ਖੜਾ ਕਰ ਲਾ, I swear to God I would be ready to fight all of them। ਉਹ ਇਹ ਚੀਜ਼ ਕਿਵੇਂ ਆਈ ਜਿਹੜੀ ਕੋਈ ਇਨਸੀਡੈਂਟ ਹੋਇਆ ਇਦਾਂ ਦਾ ਕਿ ਅਪਬ੍ਰਿੰਗਿੰਗ ਇਦਾਂ ਦੀ ਜੱਗੀ? No, because this is who we are, this is who we are। ਤੂੰ ਆਪਣੇ ਆਪ ਨੂੰ ਸਿੰਘ ਕਹਿੰਦਾ ਨਾ, yeah, you come from our gurus, we come from people like Banda Singh Bahadur, Baba Deep Singh, Guru Gobind Singh Ji, you understand? These are the people that we come from, these bande sacrificed their own children, Banda Singh Bahadur ਦੇ ਬੱਚਿਆਂ ਦੇ ਟੁਕੜੇ ਕਰ ਕਰਕੇ ਇਹਦੇ ਮੂੰਹ 'ਚ ਪਾਏ ਸੀ, and he still stood there, do you understand? This is who we come from, we're not afraid, bro। ਅੱਛਾ, ਜਿਹੜੇ ਹੁਣ ਜਿੱਦਾਂ ਆਪਾਂ ਸਿੰਘ ਦੀ ਤੁਸੀਂ ਗੱਲ ਕਰਦੇ ਨਾ, ਸਿੰਘ ਆਪਣੇ ਆਮ ਨਾਵਾਂ ਦੇ ਨਾਲ ਬਹੁਤ ਲੋਕਾਂ ਦਾ ਲੱਗਦਾ, ਪਰ ਉਹ ਇਸ ਮੁੱਦੇ ਤੇ ਹੁਣ ਉੱਠ ਕੇ ਬੋਲਦੇ ਨੇ। ਈਵਨ ਮੀਡੀਆ ਵਾਲੇ ਵੀ ਤੁਸੀਂ ਦੇਖੋ, ਮੀਡੀਆ 'ਚ ਵੀ ਇਹ ਚੀਜ਼ ਆਈ ਡੋਂਟ ਥਿੰਕ ਕਿ ਉਹ ਖੁੱਲ੍ਹ ਕੇ ਇਹਦੇ 'ਤੇ ਗੱਲ ਕਰਦੇ। 1 ਸਾਲ ਤੋਂ ਉੱਪਰ ਹੋ ਗਿਆ ਮੈਨੂੰ ਸਟੋਰੀਜ਼ ਪਾਉਂਦੇ ਨੂੰ, ਐਂਡ ਐਵਰੀਬਾਡੀ ਲਾਈਕ ਕੋਈ ਉਹਤੇ ਕੋਈ ਰਿਐਕਟ ਨਹੀਂ ਕਰਦਾ, ਉਹਨਾਂ ਸਾਰਿਆਂ ਦੇ ਨਾਮ ਨਾਲ ਸਿੰਘ ਲੱਗਾ ਹੋਇਆ। ਭਾਜੀ ਜਿਹੜੇ ਅਸਲੀ ਸਿੰਘ ਆ ਤੇ ਵੈਰੀ ਰੇਅਰ ਨਾ, ਅੱਜ ਕੱਲ੍ਹ ਤਾਂ ਜਿਹੜਾ ਵੀ ਆਉਂਦਾ ਪੱਗ ਬੰਨ੍ਹ ਦਿੰਦਾ, ਜਿੰਨੇ ਵੀ ਹੁਣ ਯੂ ਥਿੰਕ ਟੂ ਯੋਰਸੈਲਫ, ਈਵਨ ਹੁਣ ਜੇ ਹੁਣ ਅਸੀਂ ਗੱਲ ਕਰੀਏ 78 ਦਾ 84 ਦੀ ਜਿਹੜੀ whatever was going on in ਪੰਜਾਬ ਹੈ ਨਾ, ਜਿੰਨੇ ਵੀ ਆਪਣੇ ਇਹ ਜਿਹੜੇ ਪੁਲਿਸ ਵਾਲੇ ਸੀ, ਜਿਹੜੇ ਸਿੰਘਾਂ ਦੇ ਖਿਲਾਫ ਸੀ, they were all Singhs, they were wearing ਦਸਤਾਰਾ, ਦਮਾਲੇ, you know, ਪੱਗਾਂ, they were all Singhs। so even ਜਿਹੜੇ ਨੋਨ ਸਿੱਖ ਵੀ ਆ, same thing। ਹੁਣ ਇੱਥੇ ਦਾ ਇੱਕ ਹੈਗਾ ਆ ਇੱਥੇ ਇੰਗਲੈਂਡ 'ਚ ਰਹਿਣ ਵਾਲਾ ਹਰਮਨ ਕਪੂਰ, he's RSS agent। You like the guy? I don't bother with this guy, bro। ਇੱਥੇ ਆਣਾ every time ਮੇਰੇ ਬਾਰੇ ਕੁਛ ਗਲਤ ਕਹਿੰਦਾ, ਇਹਦੇ ਵਿੰਡੋ ਜਾ ਕੇ ਕੋਈ ਭੰਨ ਦਿੰਦਾ ਜਾਂ ਇਹਦੀਆਂ ਗੱਡੀਆਂ ਨੂੰ ਅੱਗ ਲਾ ਦਿੰਦਾ। ਮੈਂ ਤਾਂ ਕਰਾਉਂਦਾ ਨਹੀਂ, I'll say it straight to the camera, I'm not responsible for anything। if tomorrow somebody says something to him, I'm not responsible for it, I'm not giving any orders to anybody। but ਮੇਰੇ supporter ਬਹੁਤ ਆ, so the thing is every time he says something bad about me, ਉਹ ਜਾ ਕੇ ਪਟਾਕਾ ਵਜਾ ਦਿੰਦੇ ਉੱਥੇ, you understand? so but this guy, he's another fake Singh। ਦੇਖਣ ਨੂੰ you think he's wearing a pug, ਦਾੜੀ ਰੱਖੀ ਆ, ਮੁੱਛਾਂ ਰੱਖੀਆਂ, you know, and but he's nothing to do with Punjabi at all in any way। you know, they come online social media, before it was Vaheguru Ji Ka Khalsa, Vaheguru Ji Ki Fateh, and now it's Jai Shri Ram। you know, the banda, he's confused, ਇਹ ਵੀ confused ਆ, ਤਾਂ ਹੀ ਤਾਂ they call him Tommy Singh, ਜਿੱਦਾਂ ਆਪਣਾ ਜਿਹੜਾ Robinson, Tommy Robinson। so ਇਹਨਾਂ ਦੇ ਲੋਕਾਂ ਨੇ ਇਹਦਾ ਨਾਂ ਰੱਖਿਆ Tommy Singh because he's a wannabe Tommy Robinson ਨਾ। but these ਬੰਦੇ I don't entertain them, bro। ਇਹਦੇ ਜਿਹੜਾ ਹੁਣ ਆਪਣਾ ਗਰੂਮਿੰਗ ਗੈਂਗ ਵਾਲਾ, ਇਹਦੇ ਤੇ ਲੈਟਸ ਰੈਪ ਇਟ ਅਪ, ਤੇ ਇਹਦੇ ਕੀ what are the things ਜਿਹੜੀਆਂ ਤੁਸੀਂ ਕਹੋਗੇ ਟੂ ਦ ਫੈਮਲੀਜ਼ ਜਾਂ ਜਿਹੜੀਆਂ ਕੁੜੀਆਂ ਵੀ ਆ ਉਹਨਾਂ ਨੂੰ ਵੀ, ਕਿ ਕੀ ਮੈਸੇਜ ਆਪਾਂ ਉਹਨਾਂ ਨੂੰ ਦਈਏ ਕਿ ਜਿਹਦੇ ਨਾਲ ਉਹ ਬਚ ਸਕਣ ਇਹ ਚੀਜ਼ ਤੋਂ? Firstly, before I do say anything, what I'm going to say is, going forward, we are going to try our utmost best, and when I say we, I mean everybody underneath the umbrella, ਜਿਹੜੀ ਸਾਡੀ ਇਹ ਛਤਰੀ ਆ, ਜਿੰਨੇ ਵੀ ਸਿੱਖ ਆਰਗੇਨਾਈਜੇਸ਼ਨਸ ਆ ਜਿਹੜੇ ਸਾਡੇ ਨਾਲ ਆ, ਅਸੀਂ ਸਾਰਿਆਂ ਨੇ ਰਲ ਮਿਲ ਕੇ we're going to try our best to try and put a stop to this, try and educate ਆਪਣੀਆਂ ਕੁੜੀਆਂ, ਆਉਣ ਵਾਲੀਆਂ ਪੀੜ੍ਹੀਆਂ। this is what we're going to try। ਤਾਂ what I can say is, as a parent, ਜਿਹੜੇ ਮਾਂ ਪਿਓ ਆ, you need to monitor your child's activities on their phones। if you are going to give them a phone, ਜੇ ਤੁਸੀਂ ਦੇਣਾ ਹੀ ਆ, that phone should only be there to communicate with your child when they're coming back and forth to school। ਜਦੋਂ ਸਕੂਲੋਂ ਮੁੜ ਕੇ ਆਉਂਦੇ ਆ ਜਾਂ ਜਾਂਦੇ ਆ, that's the only time। ਜੇ ਇਹ ਨਿਆਣੇ ਦੇ sitting there on the phone 11-12 ਵਜੇ ਤੱਕ ਰਾਤ ਨੂੰ, yeah, on social media apps, Instagram ਹੋ ਗਿਆ, TikTok ਹੋ ਗਿਆ, Snapchat ਹੋ ਗਿਆ, then that's wrong। ਤੁਸੀਂ ਆਪਣੇ ਨਿਆਣਿਆਂ ਨੂੰ, you're not spending any time with your ਨਿਆਣੇ।
ਉਹ ਜਿਹੜੀ ਅਸੀਂ ਗੱਲਾਂ ਕਰ ਰਹੇ ਸੀ ਪਹਿਲਾਂ about making your child like your best friend, ਵੀ ਤੁਹਾਡੀ ਰਿਲੇਸ਼ਨਸ਼ਿਪ ਇੱਦਾਂ ਹੋਣੀ ਚਾਹੀਦੀ ਆ ਤੁਹਾਡੇ ਬੱਚੇ ਦੇ ਨਾਲ ਭਈ ਉਹ ਸੋਚੇ ਭਈ my mom and dad are my best friends. They're everything to me. I can talk to them about anything. ਸੋ ਜਿਹੜਾ ਰੂਮ ਆ ਉਹ ਨਾ ਦਿਓ ਕਿਸੇ ਹੋਰ ਬਾਹਰਲੇ ਨੂੰ ਆ ਕੇ Yes, don't allow another person to come inside. ਤੁਸੀਂ ਆਪਣੇ ਬੱਚਿਆਂ ਨੂੰ ਤੁਸੀਂ ਸਪੋਰਟਸ ਦੇ ਵਿੱਚ ਲਾਓ, ਕੋਈ ਵੀ ਐਕਟੀਵਿਟੀ ਆ ਆਊਟ ਸਕੂਲ ਪਰ ਤੁਸੀਂ ਮੋਨੀਟਰ ਕਰੋ, ਹਨਾ। ਇਹਦਾ ਮਤਲਬ ਇਹ ਨਹੀਂ ਭਈ ਤੁਸੀਂ 24 ਘੰਟੇ ਯੂ ਔਨ ਦ ਕੇਸ, ਕਿੱਥੇ ਗਈ ਸੀ ਤੂੰ, ਕਿੰਨੇ ਵਜੇ ਤੂੰ 2 ਮਿੰਟ ਲੇਟ ਆਈ ਆ, ਯੂ ਅੰਡਰਸਟੈਂਡ, ਲਾਈਕ give them, there has to be a balance. Your ਬੱਚਾ should be your best friend, ਹਨਾ। ਤਾਂ ਦੂਜੀ ਗੱਲ for the children out there, all I can say to you is, if you are going to do the inevitable, then be prepared. Do not give your pictures out to any guy, no matter how much you love them, or how much you think you love them, or how much you think they love you. Do not be giving your pictures out. You're worth a lot more than that. That one click of a camera, that one picture, once it's uploaded onto social media or any kind of internet platform or anything, it's there for life. Your children, your grandchildren, your great-great-grandchildren, they will all be able to see that in years to come. Be very careful what pictures you send. If you are talking to people, if you are coming from school, or if you're on any social media apps, and you are talking to people, even if you've got WhatsApp circles, or if you get introduced to someone through a friend of a friend, be warned that at this age, they're not going to get married to you. You might be 16, 17, 18, 19, 20, 21 even. Guys do not want to get married at this age. You'd be lucky if you find a guy who wants to get married at the age of even 26. So when a guy is showing you any attention at this age, it means only one thing. You're just going to be another box he's going to tick. And you don't want to do that. You want to keep that exclusivity. You want to keep yourself exclusive for that one person that you're going to get married to. Not to allow some random guy just to tick another box and then that's it. You're just a number. You don't want that. Have a bit of pride. Have a bit of self-respect. Do you think possible ਹੈਗਾ ਵੈਸਟ ਦੇ ਵਿੱਚ, living in a western society? Of course. 100%. Of course it is. ਇਹ ਮਾਪੇ ਦੀ ਗੱਲ ਆਉਂਦੀ ਆ. Of course it is. You can do that. But the thing is, ਅੱਜ ਕੱਲ੍ਹ ਦੇ ਮਾਪੇ, like we were talking before about the idiot Harman Kapoor, these people think they're coconuts. You brought him back. Yeah, I brought him back because when I think about that guy, bro, he fires me up. You know, ਇਹਦੇ ਆਪ ਦੇ ਬੱਚੇ ਜਦੋਂ ਇਹਨਾਂ ਨੇ when they get married to ਗੋਰੇ ਕਾਲੇ ਆਂਦਾ ਇਹਨੂੰ ਉਦੋਂ ਪਤਾ ਲੱਗਣਾ ਇਹ ਜਿਹੜੀ ਜੈ ਸ਼੍ਰੀ ਰਾਮ ਕਰੀ ਜਾਂਦੇ ਆਂਦਾ, yeah, they're gonna know then. ਠੀਕ ਆ, thank you so much for your time.